स्वाधीन सकारात्मक चुकी लड़ा है उम्र की वर्खा इस पावन धरती के उ श्री गुरु ग्रंथ साहब की इलाही बाणी के प्रवाह लगातार चल रहे अमृत वेले तो रबी कीर्तन है आप गुरु संगत ने तुरकी बाणी आई तीन सगली चिंत मनाई बाणी गुरु गुरु है बाणी विच बाणी अमृत सारे गुरबाणी कहे सेवक जन माने प्रतख गुरु निस्तारे प्रतख गुरु शब्द गुरु तब तब साहब श्री गुरु ग्रंथ साहब महाराज के आप दर्शन कर रहे हो। अज संग्राम का पवित्र दिहाड़ा है हर गुरसिख संग्राम के पवित्र दिहाड़े से अपने सतगुरु के पावन चरणा चो अमर संदेश अमर उपदेश जीवन सफल करने वाली बाणी जीवन सफल करने वाले सतगुरों के अमर प्रवचन गुरसंगता जिथे संपन्न कर दी उसने अपने पहले सार के अपना जीवन सफल कर दिया। सो गुरु कह रहे हो थोनू सारू जिया जिन्हें कदम चल के आए जिन्हें रस्तिया राह चल के आए उन्होंने कदम का उन्होंने राह का उन्होंने थावान का धन्यवाद करते हैं गुरु महाराज का धन्यवाद करते हैं जिन्होंने कृपा करके अपनी चरणा के बैठने का जुड़न का गुरबाणी सुन का सुभाग बख्शिया। सो गुरु कह रहे अभी लगातार 15-18 दिन विदेश की धरती इंग्लैंड की धरती के उ समागम गए थी जिथे ढेर सारा प्यार सत्कार सन्मान उन्होंने संगत भेजा जो सेवा के कार्य के त्रिवेणी की सांभ संभाल वातावरण वातावरण हरिया भरिया बनाने प्लांटेशन पिंडा में सीवरेज सिस्टम जो गोइंदवाल साहिब सेवा का कार्य चल रहा वास्ते बहुत अदब सत्कार सन्मान इन्ह कार्या गुरसंगत ने दिता सतगुरु कृपा कर मेहर कर सिर ते मेहर भरे हथ रख के जेडे रेंदे कार्ज आ सतगुरु संपूर्ण कराउण। सो गुरु कह रहे हो अमृत वेला सच नाओ वड्याई विचार अमृत वेला परमेश्वर का नाम सत्ता ओदी वड्याई ओदी उस्तत सोभा ओदी विचार करनी उस विचार दे उत्ते चलना ये भागा वाले नूं प्राप्त हुंदा। सो गुरु कह रहे हो सतगुरु की मेहर है सतगुरु का मेहर भरे हथ ताई गुरु चरणा विच आपां पहुंच रहे हां ते गुरु कृपा करदा जदों मेहर करदा उदों मन दे अंदर आवाज उठदी आ मन चाहुंदा कि मैं गुरु महाराज के दर्शन करां जिन्हां दे हिरदिआं दे विच भावना हुंदी है वो अमृत वेले उठते हैं जिहड़ा अमृत वेला ए भागां वाले नूं प्राप्त हुंदा जिन्हां दे उत्ते गुरु की कृपा वो अमृत वेले कदे सुते नहीं रह सकते उन्हां दे अंदरों आवाजां आउंदियां भाई सतगुरु दे दर्शन करने बाणी सुननी है बाणी पढ़नी है गुरु दे दसे हुए उपदेश अनुसार मन गुरु चरणा दे नाल जोड़ना शब्द दे नाल जोड़ना ते जो गुरमुख कह रहे हो जिहड़े मां बाप अमृत वेले उठते हैं
इशनान करते हैं गुरु चरणा विच जाके गुरु दिया बख्शिशा लेंगे उन्होंने बच्चे भी मां बाप के नाल आते कई बार कहने के बच्चे नवे युग के बच्चे है ये गुरुद्वारे घट जाते हैं ये बाणी नहीं पढ़ते नहीं बच्चों के बहुत कुछ है पर जेडे बच्चों के मां बाप नहीं गुरु घर जाते बच्चे किवें जाणगे जिन्हों का मां बाप आप अमृत वेले नहीं उठता उन्होंने बच्चे किवें उठणगे स्नान सिमर प्रभ अपना मन तन भय अरोगा अमृत वेले उठ इशनान कर इशनान करन दा की फल मिलूगा तेरे मन दे ते तन दे दोनों रोग दूर हो जाएंगे रोग दो तरह के एक शरीर नू रोग लग जाते एक रोग जिहड़े हैगे आ वो मन नू लगते जेडे शरीर वाले रोग इलाज करवाते रहने कदे डॉक्टर को टीका लगाने गोलियां लेने कि मैं ठीक नहीं पर जेडा मन दे रोग बंदे नू सौण भी नहीं दिंदे जेडा मानसिक रोगी बंदा बेचैन हो जांदा वो मन दे रोग आसा कहते जेडा अमृत वेले उठता है स्नान करता ਉਹਦੇ ਦੋਨੋਂ ਰੋਗ ਦੂਰ ਹੋ ਜਾਂਦੇ ਆ ਜਿਹੜੇ ਮਨ ਦੇ ਰੋਗ ਵੀ ਉਹ ਵੀ ਦੂਰ ਹੋ ਜਾਂਦੇ ਆ ਤੇ ਜਿਹੜੇ ਤਨ ਨੂੰ ਰੋਗ ਲੱਗੇ ਆ ਉਹ ਵੀ ਹਟ ਜਾਂਦੇ ਆ ਮਨ ਤਨ ਭਏ ਅਰੋਗਾ ਅਰੋਗਿਆ ਦਾ ਭਾਵ ਰੋਗ ਰਹਿਤ ਹੋ ਜਾਊਗਾ ਤੇ ਹੋਰ ਕੀ ਲਾਹਾ ਮਿਲਦਾ ਜਿਹੜੇ ਅਮਰਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਚਰਨਾਂ ਵਿੱਚ ਜਾਂਦੇ ਆ ਕੋਟ ਮਿਲਣ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗ ਜਦੋਂ ਗੁਰਮੁਖ ਪਿਆਰੋ ਆਪਾਂ ਸਤਿਗੁਰ ਦੇ ਚਰਨਾਂ ਵਿੱਚ ਨਮਸਕਾਰ ਕਰ ਦਿੰਦੇ ਹਾਂ ਸਿਰ ਝੁਕਾ ਦਿੰਦੇ ਹਾਂ ਸਤਿਗੁਰ ਦੀ ਸ਼ਰਨ ਵਿੱਚ ਆ ਜਾਂਦੇ ਹਾਂ ਤੇ ਪਾਤਸ਼ਾਹ ਕਹਿੰਦੇ ਕੋਟ ਵਿਘਨ ਲਾਥੇ ਪ੍ਰਭ ਸਰਨਾ ਜਦੋਂ ਅਸੀਂ ਆਪਣਾ ਸੀਸ ਗੁਰੂ ਚਰਨਾਂ ਵਿੱਚ ਝੁਕਾਉਂਦੇ ਹਾਂ ਤੇ ਜਿਹੜਾ ਸਾਡੇ ਸੀਸ ਦੇ ਉੱਤੇ ਉਹ ਪਾਪਾਂ ਦਾ ਭਾਰ ਲੱਦਿਆ ਹੁੰਦਾ ਸਾਡੀਆਂ ਜਾਣੇ ਅਣਜਾਣੇ ਕੀਤੀਆਂ ਗਲਤੀਆਂ ਦਾ ਭਾਰ ਜਿਹੜਾ ਹੈ ਉਹ ਸਾਡੇ ਸਿਰ ਤੇ ਚੜਿਆ ਹੁੰਦਾ ਤੇ ਜਦੋਂ ਅਸੀਂ ਉਹ ਸਿਰ ਸਤਿਗੁਰ ਦੇ ਸਰਨ ਵਿੱਚ ਭੇਟ ਕਰ ਦਿੰਦੇ ਹਾਂ ਸੀਸ ਝੁਕਾ ਦਿੰਦੇ ਹਾਂ ਉਹ ਸਾਰੇ ਜਿਹੜੇ ਪਾਪਾਂ ਦਾ ਭਾਰ ਜਿਹੜਾ ਹੈ ਉਹ ਵੀ ਗੁਰੂ ਸਰਨ ਵਿੱਚ ਆਉਣ ਦੇ ਨਾਲ ਲੱਥ ਜਾਂਦਾ ਕੋਟ ਵਿਘਨ ਵਿਘਨ ਭਾਵ ਜਿਹੜੀਆਂ ਸਾਡੇ ਜੀਵਨ ਦੇ ਵਿੱਚ ਰਾਹ ਦੀਆਂ ਰੁਕਾਵਟਾਂ ਇੱਕ ਨਹੀਂ ਕੋਟ ਕਰੋੜਾਂ ਲੱਖਾਂ ਹਜ਼ਾਰਾਂ ਕੋਟ ਵਿਘਨ ਲਾਥੇ ਪ੍ਰਭ ਸਰਨ ਪ੍ਰਭੂ ਦੀ ਸਰਨ ਵਿੱਚ ਜਾਣ ਦੇ ਨਾਲ ਹੋਰ ਕੀ ਮਿਲਦਾ ਪ੍ਰਗਟੇ ਭਲੇ ਸੰਜੋਗਾ ਭਲਿਆਂ ਦੇ ਨਾਲ ਸੰਜੋਗ ਜੁੜਦੇ ਆ ਜਿਹੜੇ ਭਲੇ ਪੁਰਸ਼ ਆ ਬਾਣੀ ਨੂੰ ਮੰਨਣ ਵਾਲੇ ਗੁਰੂ ਨੂੰ ਮੰਨਣ ਵਾਲੇ ਗੁਰੂ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਵਾਂਗੇ ਤੇ ਉੱਥੇ ਕੀ ਕੌਣ ਮਿਲਣਗੇ ਗੁਰੂ ਦੇ ਪਿਆਰੇ ਮਿਲਣਗੇ ਜਿਹਨਾਂ ਦੇ ਅੰਦਰ ਉਹ ਸਮਝ ਆ ਜਿਹਨਾਂ ਦੇ ਸਿਰ ਤੇ ਗੁਰੂ ਨੇ ਹੱਥ ਰੱਖਿਆ ਉਹ ਹੱਥ ਰੱਖੇ ਵਾਲੇ ਪਿਆਰੇ ਗੁਰਸਿੱਖ ਗੁਰਮੁਖ ਉਹਨਾਂ ਦੇ ਨਾਲ ਸਹਿਯੋਗ ਜੁੜਨਗੇ ਭਲਿਆਂ ਦੇ ਨਾਲ ਮਿਲਾਪ ਹੋਊਗਾ ਤੇ ਭਲਿਆਂ ਨਾਲ ਮਿਲ ਕੇ ਇਨਸਾਨ ਭਲਾ ਬਣ ਜਾਂਦਾ ਭਲਾ ਪੁਰਸ਼ ਬਣ ਜਾਂਦਾ ਭਲੇ ਦੀਆਂ ਗੱਲਾਂ ਕਰਦਾ ਭਲਾਈ ਦੀਆਂ ਗੱਲਾਂ ਕਰਦਾ ਸੱਚ ਦੀਆਂ ਗੱਲਾਂ ਕਰਦਾ ਸਚਾਈ ਦੀਆਂ ਗੱਲਾਂ ਕਰਦਾ ਸੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਚਰਨਾਂ ਵਿੱਚ ਜਾਣ ਦਾ ਏਡਾ ਵੱਡਾ ਮਹਾਤਮਾ ਕਿ ਜਿਹੜੇ ਕਰੋੜਾਂ ਰਾਹ ਦੀਆਂ ਰੁਕਾਵਟਾਂ ਵਾ ਉਹ ਦੂਰ ਹੋ ਜਾਂਦੀਆਂ ਸੋ ਸਤਿਗੁਰ ਦੀ ਸਰਨ ਵਿੱਚ ਆਉਣਾ ਸਤਿਗੁਰ ਦੇ ਦਰਸ਼ਨ ਕਰਨੇ ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰ ਨਾਉ ਨੇਤਰੀ ਸਤਿਗੁਰ ਵੇਖਣਾ ਸਰਵਣੀ ਸੁਣਨਾ ਗੁਰਨਾ
अंदर जिने सतगुरु और आप दया अंतर गुरु और रचना देवा जप गुरु नाम जी देवा है ना जवान ये सानू गुरु का नाम जपन वास्ते दिती है जो असि शब्द बोलते हैं ते सानू बाणी उच्ची उच्ची बोलनी चाहिए है क्योंकि ये नाल रचना पवित्र होंगी देवा पवित्र होंगी जिन्हें मर्जी साफ पानी के नाल मुंह तो लो मुंह पवित्र नहीं होंगे मुंह मुख पवित्र होंगे जो जीवा दे नाल असि परमेश्वर दे नाम जपते जीवा दे नाल नाम जपना नेत्रा दे नाल सतगुरु दे दर्शन करके सतगुरु दी तस्वीर नू हिरदे विच वसालना नेत्री सतगुरु वेखना वेखना भाव जिहड़ी चीज नू असि देखदे आ ओनू हिरदे विच वसा लेना फोटो खिंच लेनी हिरदे विच ओह फोटो ला लेनी ਵੇਖਣਾ ਭਾਵ ਸਾਡਾ ਮਨ ਹੀ ਗੁਰੂ ਚਰਨਾਂ ਦੇ ਨਾਲ ਟਿਕ ਜਾਣਾ ਅੱਗੇ ਪਿੱਛੇ ਹੋਣਾ ਹੀ ਨਹੀਂ ਤੇ ਕੰਨਾਂ ਦੇ ਨਾਲ ਪਰਮੇਸ਼ਰ ਦਾ ਨਾਮ ਸੁਣਨਾ ਜਿਹੜਾ ਦੇਵਾ ਅੰਦਰ ਸਤਿਗੁਰੂ ਦੀ ਆਰਾਧਨਾ ਕਰਦਾ ਦੇਵਾ ਦੇ ਨਾਲ ਗੁਰੂ ਦਾ ਜਪ ਕਰਦਾ ਕੰਨਾਂ ਦੇ ਨਾਲ ਗੁਰੂ ਦਾ ਜਸ ਸਰਵਣ ਕਰਦਾ ਕਹਿੰਦਾ ਇਹ ਪਾਸਾ ਕਹਿੰਦੇ ਇਹੋ ਜਿਹਾ ਰੰਗਿਆ ਹੋਇਆ ਇਨਸਾਨ ਸਤਿਗੁਰ ਛੇਤੀ ਰਤਿਆ ਰਤਿਆ ਭਾਵ ਰੰਗਿਆ ਰੱਬ ਦੇ ਰੰਗਾਂ ਵਿਚ ਰੰਗਿਆ ਉਹਨਾਂ ਨੂੰ ਕੀ ਮਿਲਦਾ ਦਰਗਹਿ ਦੇ ਵਿਚ ਥਾਂ ਪ੍ਰਾਪਤ ਹੁੰਦੀ ਹੈ ਸੋ ਗੁਰਮੁਖ ਕਰ ਆਪਾਂ ਸਾਰਾ ਜੀਵਨ ਇਸ ਧਰਤੀ ਤੇ ਆਣ ਕੇ ਇਸ ਧਰਤੀ ਤੇ ਰਹਿਣ ਵਾਸਤੇ ਮਕਾਨ ਖਾਣ ਪਾਣ ਪਹਿਰਾਵਾ ਮੇਰਾ ਕੰਮ ਮੇਰਾ ਇਹਦੇ ਵਾਸਤੇ ਅਸੀਂ ਲੜੀ ਜਾਂਦੇ ਹਾਂ ਜਿਸ ਧਰਤੀ ਤੇ ਅਸੀਂ ਰਹਿਣਾ ਮਿਲਿਆ ਇਹ ਕੋਈ ਮਤ ਸੋਚੇ ਕਿ ਜਿੱਥੇ ਮੈਂ ਜ਼ਿਆਦਾ ਪੈਸੀ ਜ਼ਿਆਦਾ ਪੈਸਾ ਜ਼ਿਆਦਾ ਰੁਤਬਾ ਹਾਸਲ ਕਰ ਰਿਹਾ ਤੇ ਮੇਰਾ ਇੱਥੇ ਸੀਟ ਪੱਕੀ ਹੋ ਗਈ ਇਸ ਦੁਨੀਆਂ ਤੇ ਇਹ ਸਾਰਾ ਕੁਝ ਝੂਠ ਆ ਇਹ ਸਾਰਾ ਕੁਝ ਆਪਾਂ ਕਿਸੇ ਦਿਨ ਛੱਡ ਕੇ ਜਾਣਾ ਜਿੱਦਣ ਆਏ ਸੀ ਉਦੋਂ ਵੀ ਨਾਲ ਕੁਛ ਨੀ ਲੈ ਕੇ ਆਏ ਸੀ ਤੇ ਜਿੱਦਣ ਇਸ ਦੁਨੀਆਂ ਤੋਂ ਜਾਣਾ ਨਾਲ ਸਾਡੇ ਕਿਸੇ ਦੇ ਵੀ ਕੁਛ ਨੀ ਜਾਣਾ ਰੋਜ਼ ਜਾਂਦੇ ਅਸੀਂ ਦੇਖਦੇ ਹਾਂ ਕੁਛ ਲੈ ਕੇ ਨਹੀਂ ਜਾਂਦੇ ਲੈ ਕੇ ਕੀ ਨਾਲ ਜਾਂਦੇ ਆ ਚੰਗਿਆਈਆਂ ਬਰਿਆਈਆਂ ਵਾਚੇ ਧਰਮ ਹਜ਼ੂਰ ਕਰਨੀ ਆਪੋ ਆਪਣੀ ਕੇ ਨੇੜਾ ਕੇ ਦੂਰ ਕਹਿੰਦੇ ਆਪੋ ਆਪਣੇ ਕਰਮਾਂ ਦਾ ਫਲ ਲੈ ਕੇ ਜਾਂਦੇ ਆ ਜੋ ਇੱਥੇ ਆਣ ਕੇ ਇਸ ਦੁਨੀਆਂ ਦੇ ਉੱਤੇ ਬੀਜਦੇ ਆ ਸੋ ਜਿਹੜਾ ਬੀਜਣਾ ਹੈ ਜਦੋਂ ਸੱਚ ਦਾ ਨਾਮ ਹਿਰਦੇ ਵਿੱਚ ਬੀਜਿਆ ਜਾਂਦਾ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਭੇਦ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਬੀਜਣਾ ਕੀ ਆ ਪਰਮੇਸ਼ਰ ਦਾ ਨਾਮ ਨਾਮ ਬੀਜ ਨਾਮ ਰੂਪੀ ਬੀਜ ਹਿਰਦੇ ਵਿੱਚ ਬੀਜਣਾ ਸੰਤੋਖ ਰੂਪੀ ਸੁਹਾਗਾ ਦੇਣਾ ਸੰਤੋਖੀ ਬਣਨਾ ਰੱਬ ਨੂੰ ਹਮੇਸ਼ਾ ਕੋਸ਼ਦੇ ਨਹੀਂ ਰਹਿਣਾ ਕਿ ਉਹਨੇ ਆਹ ਨੀ ਕੀਤਾ ਆਹ ਨੀ ਕੀਤਾ ਉਹਦਾ ਧੰਨਵਾਦ ਕਰਨਾ ਸੋ ਕੋ ਵਿਸਰੇ ਦਿਨ ਸਭ ਕੁਛ ਦੀਆ ਜਿਹਦੇ ਮਨੁੱਖਾਂ ਦਾ ਜਨਮ ਦੇ ਦਿੱਤਾ ਇਦੋਂ ਵੱਡੀ ਉਹਨੇ ਆਪਾਂ ਨੂੰ ਹੋਰ ਕੀ ਦੇਣਾ ਸੀ ਉਹ ਸਾਰਾ ਕੁਛ ਦੇ ਦਿੱਤਾ ਜਿਹੜੇ ਆਪਣੇ ਸਤਿਗੁਰੂ ਦਾ ਹਿਰਦੇ ਵਿੱਚ ਸਨਮਾਨ ਕਰਦੇ ਆ ਸਤਿਕਾਰ ਕਰਦੇ ਆ ਪਾਤਸ਼ਾਹ ਮੇਰੇ ਵਰਗੇ ਨਲਾਇਕ ਤਾਂ ਪਤਾ ਨੀ ਇਸ ਦੁਨੀਆਂ ਤੇ ਕਿੰਨੇ ਤੁਰੇ ਫਿਰਦੇ ਹੋਣਗੇ ਤੂੰ ਕਿੱਡੀ ਮਿਹਰ ਕੀਤੀ ਆ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ ਮੈਂ ਤੇਰੇ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ ਸੰਸਾਰ ਸੁੱਤਾ ਪਿਆ ਮੈਨੂੰ ਹਰੂਣ ਕੇ ਜਗਾ ਕੇ ਆਪਣੇ ਚਰਨਾਂ ਤੇ ਲੈਣ ਦਾ ਹੇ ਸਤਿਗੁਰੂ ਤੇਰੇ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ ਕਿਹੜੀ ਚੀਜ਼ ਆ ਜਿਹੜੀ ਮੈਂ ਤੇਰੇ ਚਰਨਾਂ ਦੇ ਵਿੱਚ ਭੇਟ ਕਰਾਂ ਜਿਹੜੀ ਤੈਨੂੰ ਪ੍ਰਵਾਨ ਹੋ ਜਾਵੇ ਪਾਤਸ਼ਾਹ ਕਿਰਪਾ ਕਰ ਮਿਹਰ ਕਰ ਸੜਦੇ ਬਣਦੇ ਤਪਦੇ ਕਲਯੁਗ ਦੇ ਵਿੱਚ ਮੈਨੂੰ ਤੂੰ ਆਪਣੀ ਸ਼ਰਨ ਬਖਸ਼ ਦਿੱਤੀ ਆ ਪਾਤਸ਼ਾਹ ਤੇਰਾ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ ਸੋ ਜਿਹਨਾਂ ਦੇ ਹਿਰਦੇ ਦੇ ਵਿੱਚ ਨਾਮ ਦਾ ਬੀਜ ਬੀਜਿਆ ਜਾਂਦਾ ਤੇ ਜਦੋਂ ਬੀਜ ਓਂਕਾਰ ਦਾ ਵੱਡਾ ਹੁੰਦਾ ਜਿਵੇਂ ਜਿਵੇਂ ਨਾਮ ਦਾ
ਉਹ ਬੀਜ ਫੈਲਦਾ ਫਿਰ ਦੂਸਰੀ ਬਖਸ਼ਿਸ਼ ਸੰਤੋਖ ਦੀ ਹੈ। ਜਿਹੜਾ ਨਾਮ ਜਪਦਾ ਬੰਦਾ ਜੇ ਸੰਤੋਖੀ ਹੋ ਗਿਆ ਇਹ ਬੜੀ ਵੱਡੀ ਕਿਰਪਾ ਹੁੰਦੀ ਹੈ, ਉਹ ਨਾਮ ਨੂੰ ਫੜ ਲੱਗਦਾ। ਸੰਤੋਖ ਰੂਪੀ ਸੁਹਾਗਾ ਦੇਣਾ ਜੋ ਰੱਬ ਦਿੱਤਾ ਉਹਦਾ ਧੰਨਵਾਦ ਕਰਨਾ, ਪਾਤਸ਼ਾਹ ਬਹੁਤ ਦਿੱਤਾ ਤੈਨੂੰ, ਬੜੀ ਕਿਰਪਾ ਕੀਤੀ। ਸੰਤੋਖ ਸੁਹਾਗਾ ਜਿੱਦਾਂ ਬੀਜ ਨੂੰ ਅਸੀਂ ਬੀਜ ਕੇ ਜ਼ਿਮੀਦਾਰ ਕਿਸਾਨ ਉੱਤੇ ਸੁਹਾਗਾ ਦੇ ਦਿੰਦਾ ਵੀ ਕੋਈ ਜਾਨਵਰ ਇਹਨੂੰ ਚੱਕ ਨਾ ਲਵੇ, ਇਹਨੂੰ ਸਹੀ ਗਿੱਲ ਮਿਲ ਜਾਵੇ ਜਿੱਥੇ ਜਾ ਕੇ ਇਹਦਾ ਖੁਟਾਰਾ ਹੋ ਸਕੇ, ਉਹਦੇ ਵਾਸਤੇ ਜਿਹੜਾ ਹੈ ਸੁਹਾਗੇ ਦੀ ਸੰਤੋਖ ਦੀ ਲੋੜ ਹੈ। ਤੇ ਨਾਲ ਜਿਸ ਖੇਤ ਵਿੱਚ ਉਹ ਬੀਜ ਬੀਜਿਆ ਉਹਦੇ ਵਿੱਚ ਅਵਾਰਾ ਪਸ਼ੂ ਉਸ ਖੇਤ ਨੂੰ ਖਰਾਬ ਨਾ ਕਰ ਦੇਣ, ਕਹਿੰਦੇ ਉਹਦੇ ਵਾਸਤੇ ਜ਼ਿਮੀਦਾਰ ਜਿਸ ਤਰ੍ਹਾਂ ਵਾੜ ਕਰਦਾ ਤਾਰ ਲਾਉਂਦਾ ਕਿ ਇਹਦੇ ਵਿੱਚ ਕੋਈ ਡਾਬੇ ਨਾ, ਉਹਦੀ ਰਖਵਾਲੀ ਕਰਦਾ, ਕਹਿੰਦੇ ਉਹ ਰੱਖ ਦੀ ਲੋੜ ਆ, ਉਸ ਵਾੜ ਦੀ ਲੋੜ ਆ, ਸੇਫਟੀ ਦੀ ਲੋੜ ਆ। ਉਹ ਵਾੜ ਕਾਹਦੀ? ਗਰੀਬੀ ਵੇਸ ਭਾਵ ਨਿਮਰਤਾ ਨੂੰ ਧਾਰਨ ਕਰ ਲੈਣਾ। ਸਾਡੇ ਕੋਲ ਸਾਨੂੰ ਕਿੰਨਾ ਗਿਆਨ ਹੋਵੇ, ਕਿੰਨੀ ਮਾਇਆ ਆ ਜਾਵੇ, ਕਿੰਨੇ ਮਾਣ ਸਤਿਕਾਰ ਮਿਲ ਜਾਣ, ਪਰ ਜੇਕਰ ਮਨ ਨੀਵਾਂ ਰਹਿੰਦਾ ਤੇ ਫੇਰ ਸਮਝ ਲੋ ਉਹ ਬਖਸ਼ਿਸ਼ਾਂ ਰਹਿਮਤਾ ਉਹ ਬੀਜ ਜਿਹੜਾ ਹੈ ਉਹ ਖੇਤ ਜਿਹੜਾ ਹੈ ਉਹ ਹਰਿਆ ਭਰਿਆ ਹੋ ਜਾਂਦਾ। ਜਿਹਨਾਂ ਨੂੰ ਰੱਖ ਜਿਹੜੀ ਹੈ ਉਹ ਗਰੀਬੀ ਭਾਵ ਨਿਮਰਤਾ ਦੀ ਮਿਲ ਜਾਂਦੀ ਹੈ। ਕਈ ਵਾਰ ਬੀਜ ਪੈ ਜਾਂਦਾ ਉਹਦੇ ਉੱਤੇ ਸੁਹਾਗਾ ਨੀ ਫਿਰਦਾ, ਉਹ ਜਾਨਵਰ ਚੱਕ ਜਾਂਦੇ ਵੀ ਖੇਤ ਕਿਵੇਂ ਉੱਗੂਗਾ। ਕਈਆਂ ਨੇ ਬੀਜ ਉੱਗ ਫੜਾਉਂਦਾ ਆਲੇ ਦੁਆਲੇ ਰੱਖ ਨਹੀਂ ਵਾੜ ਨਹੀਂ, ਭਾਵ ਉਹ ਨਿਮਰਤਾ ਵਾਲਾ ਸੁਭਾਅ ਨਹੀਂ। ਸੋ ਗੁਰੂ ਪਿਆਰਿਓ ਜਿਹੜਾ ਕੋਈ ਸੇਵਾ ਕਰਦਾ ਸਿਮਰਨ ਕਰਦਾ ਇਹਨੂੰ ਜਿਹੜਾ ਫਲ ਲੱਗਦਾ ਇਹਦੀਆਂ ਨਿਸ਼ਾਨੀਆਂ ਹੁੰਦੀਆਂ, ਜਿਸ ਤਰ੍ਹਾਂ ਦਰਖਤ ਨੂੰ ਫਲ ਲੱਗੇ ਇਹਦੀਆਂ ਨਿਸ਼ਾਨੀਆਂ ਹੁੰਦੀਆਂ ਉਹ ਥੱਲੇ ਨੂੰ ਝੁਕ ਜਾਂਦਾ, ਜਿਵੇਂ ਜਿਵੇਂ ਫਲ ਵੱਡਾ ਹੋਈ ਜਾਂਦਾ ਭਾਰਾ ਹੋਈ ਜਾਂਦਾ ਤੇ ਦਰਖਤ ਝੁਕੀ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਨਾਮ ਜਪਦਾ ਸੇਵਾ ਕਰਦਾ ਨਾ ਇਹਦੀਆਂ ਨਿਸ਼ਾਨੀਆਂ ਹੁੰਦੀਆਂ, ਉਹ ਬੰਦਾ ਜਿਹੜਾ ਹੈ ਅੱਕਣੋਂ ਹਟ ਜੂਗਾ, ਥੱਕਣੋਂ ਹਟ ਜੂਗਾ, ਝਗੜੇ ਕਰਨੋਂ ਹਟ ਜੂਗਾ। ਇਹ ਨਿਸ਼ਾਨੀ ਆ, ਉਹ ਕਿਸੇ ਨਾਲ ਝਗੜਾ ਨਹੀਂ ਕਰੂਗਾ ਜਿਹਨਾਂ ਦੇ ਉੱਤੇ ਸੇਵਾ ਸਿਮਰਨ ਸਤਸੰਗ ਦਾ ਅਸਰ ਹੋ ਜੂਗਾ। ਉਹ ਉਹਨੂੰ ਨਿਮਰਤਾ ਧਾਰਨ ਕਰੂਗਾ, ਉਹ ਕਦੇ ਨੀ ਕਰੂਗਾ ਕਿ ਮੈਂ ਆਹ ਕੀਤਾ ਮੈਂ ਆਹ ਕੀਤਾ। ਜੇ ਉਹ ਕਹੂਗਾ ਵੀ ਤੂੰ ਕਹੂਗਾ ਮੇਰੇ ਤੇ ਕਿਰਪਾ ਕਰਕੇ ਸਤਿਗੁਰੂ ਨੇ ਮੇਰੇ ਤੋਂ ਕਰਵਾ ਲਿਆ, ਉਹਦੇ ਵਿੱਚੋਂ ਆਪਣਾ ਆਪ ਨਿਕਲਦਾ ਜਾਊਗਾ, ਹੰਕਾਰ ਨਿਕਲਦਾ ਜਾਊਗਾ। ਇਹ ਨਿਸ਼ਾਨੀਆਂ ਆ। ਕਈ ਬਹੁਤ ਸੇਵਾ ਵੀ ਕਰਦੇ ਆ, ਨਾਮ ਵੀ ਜਪਦੇ ਆ, ਪਰ ਉਹਨਾਂ ਨੂੰ ਫਲ ਨਹੀਂ ਮਿਲਦਾ, ਉਹਨਾਂ ਦੇ ਉੱਤੇ ਅਸਰ ਨਹੀਂ ਹੁੰਦਾ, ਉਹਨਾਂ ਨੂੰ ਸ਼ਾਂਤੀ ਵੀ ਨਹੀਂ ਆਉਂਦੀ। ਜੇ ਸਾਦਾ ਕਰਨਗੇ ਤਾਂ ਜ਼ਿਆਦਾ ਸ਼ਾਂਤ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਂ ਸਾਰਾ ਕੁਛ ਕਰ ਲਿਆ। ਉਹ ਸਿਰਫ ਦਿਖਾਉਣ ਵਾਸਤੇ ਦੱਸਣ ਵਾਸਤੇ ਸਾਰਾ ਕੁਛ ਕਰਦੇ। ਜਿਹੜੇ ਰੱਬ ਦੇ ਸਾਹਮਣੇ ਸਤਿਗੁਰੂ ਦੇ ਸਾਹਮਣੇ ਸਮਰਪਿਤ ਹੋ ਜਾਂਦੇ ਆ ਉਹ ਕਿਸੇ ਨੂੰ ਦੱਸਦੇ ਨਹੀਂ। ਉਹ ਕਹਿੰਦੇ ਵਾਹਿਗੁਰੂ ਜਾਣੀ ਜਾਣਾ, ਮੈਂ ਕੌਣ ਕਰਨ ਵਾਲਾ ਸੀ, ਮੇਰੇ ਕੀਤਿਆਂ ਕੀ ਹੋ ਸਕਦਾ, ਇਹ ਤਾਂ ਮੇਰੇ ਸਤਿਗੁਰ ਨੇ ਮੈਨੂੰ ਮਾਣ ਵਡਿਆਈ ਦਿੱਤੀ ਹੈ, ਮੈਂ ਉਹਦਾ ਕੁਟਾਨ ਕੁਟਾਨ ਧੰਨਵਾਦ ਕਰਦਾ। ਗੁਰਮੁਖ ਪਿਆਰਿਓ ਸੇਵਾ ਕਰਕੇ ਸਿਮਰਨ ਕਰਕੇ ਸਤ ਸੰਗਤ ਕਰਕੇ ਮਨ ਨੀਵਾ ਹੋ ਗਿਆ ਤੇ ਸਮਝ ਲਓ ਅਸੀਂ ਝੋਲੀਆਂ ਭਰ ਕੇ ਲੈ ਗਏ। ਸੇਵਾ ਕਰਕੇ ਸਿਮਰਨ ਕਰਕੇ ਮਨ ਦੇ ਵਿੱਚ ਕੋਈ ਹੰਕਾਰ ਆ ਗਿਆ ਫਿਰ ਸਮਝ ਲਓ ਸਾਡੀ ਕੀਤੀ ਹੋਈ ਸੇਵਾ ਸਿਮਰਨ ਉਹਦਾ ਫਲ ਜਿਹੜਾ ਹੈ ਅਸੀਂ ਨਸ਼ਟ ਕਰ ਦਿੱਤਾ। ਇਸ ਵਰਤ ਅਰਦਾਨ ਕਰ ਮਨ ਮੈਂ ਧਰੇ ਘੁਮਾਨ, ਨਾਨਕ ਨਹੀਂ ਫੁੱਲ ਜਾਤ ਹੈ ਜੋ ਕੁੰਚਰ। ਇਸਲਾਮ ਕੀਰਤ ਕਰਕੇ ਵਰਤ ਰੱਖ ਕੇ ਨੇਮ ਕਰਕੇ ਸੇਵਾ ਕਰਕੇ ਸਿਮਰਨ ਕਰਕੇ ਜਿਹੜਾ ਕੋਈ ਹੰਕਾਰ ਕਰਦਾ ਕਹਿੰਦਾ ਕਿ ਮੇਰੇ ਜਿੰਨਾ ਤੋਂ ਕੋਈ ਪਾਠ ਹੀ ਨਹੀਂ ਕਰਦਾ, ਮੇਰੇ ਜਿੰਨਾ ਤੋਂ ਕੋਈ ਆਹ ਨਹੀਂ ਕਰਦਾ, ਮੇਰੇ ਜਿੰਨਾ ਤੋਂ ਕੋਈ ਦਾਨ ਨਹੀਂ ਕਰਦਾ, ਕਹਿੰਦੇ ਉਹ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਹਾਥੀ ਨਹਾ ਕੇ ਉੱਤੇ ਆਪਣੇ
फिर सवा मॉडल पालेगा इस तरह की उन्होंने जिहड़ी घालना है रह जाती है। सो गुरु पातशाह कृपा कर सानू समझ पवे असि गुरु चरणा दे विच आए हैं। गुरु चरणा चो कुछ लै के जाइए खट के जाइए साडे जीवन दे विच रस भर दे। जिन्हां दे जीवन विच रस भर जांदा ना उन्हां दे चेहरियां दे उत्ते खुशी ते खुमारी। जिहड़े संसार कोई नूं जो मिलदा संसारी खुशी जिहड़ी आ ओ थोड़े पल दी हुंदी आ। चेहरा जरा खुश है फिर दो मिनटा कई बार चेहरा उतर जाता। पर जेडे नाम जपन आले सेवा करने वाले उन्होंने चेहरा कद थले नहीं जाता क्योंकि खुमारी चढ़ जाती है। नाम खुमारी नानका जड़ी रहे दिन रात ओह कदे अकदे नहीं थकते नहीं झगड़ते नहीं लड़ते नहीं खिबड़ते नहीं शांत रहिंदे आ। इह इंसानियां देख लो भावें सेवा ते बहुत संगतां करदियां पर उह किहड़े भागां वाले चेहरे आ जिन्हां नूं सेवा करके जिन्हां दा मन नीवा हो गया उन्हां दे विच धीरज आ गया। जिहड़े जिन्हां विच धीरज नहीं सी उन्हां नूं धीरज मिल गया। जिहड़े अशांत सी बेजान रहिंदे सी उन्हां नूं शांति मिल गई सुकून मिल गया। समझ लो ਉਹ ਸੇਵਾ ਸਿਮਰਨ ਦਾ ਅਸਰ ਜਿਹੜਾ ਹੈ ਉਹਨਾਂ ਦੇ ਹਿਰਦੇ ਵਿੱਚ ਚਲੇ ਗਿਆ ਉਹਨਾਂ ਦਾ ਜੀਵਨ ਬਦਲ ਗਿਆ। ਸੋ ਜਦੋਂ ਕੋਈ ਚੰਗੇ ਕੰਮ ਕਰਦਾ ਨਾਮ ਜਪਦਾ ਸੇਵਾ ਸਿਮਰਨ ਕਰਦਾ ਉਹਦੇ ਸਰੀਰ ਨਹੀਂ ਬਦਲਦਾ ਮਤਲਬ ਮਨ ਬਦਲਦਾ ਤੇ ਜਦੋਂ ਮਨ ਬਦਲ ਜਾਂਦਾ ਤੇ ਫਿਰ ਸਾਰਾ ਕੁਛ ਬਦਲ ਜਾਂਦਾ। ਸੋ ਜਿਹਨਾਂ ਨੇ ਵੀ ਗੁਰੂ ਚਰਨਾਂ ਦੇ ਨਾਲ ਜੁੜੇ ਉਹਨਾਂ ਦਾ ਮਨ ਗੁਰੂ ਚਰਨਾਂ ਨਾਲ ਜੁੜਿਆ ਸ਼ਬਦ ਨਾਲ ਜੁੜਿਆ। ਜਿੱਥੇ ਸ਼ਬਦ ਗੁਰੂ ਦਾ ਵਸ ਜਾਂਦਾ ਤੇ ਉੱਥੇ ਸਾਰੀਆਂ ਬਰਕਤਾਂ ਬਖਸ਼ਿਸ਼ਾਂ ਰਹਿਮਤਾਂ ਜਿਹੜੀਆਂ ਆ ਜਾਂਦੀਆਂ। ਸੋ ਗੁਰੂ ਪਿਆਰਿਓ ਅੱਜ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਆਪ ਗੁਰ ਸੰਗਤਾਂ ਸਤਿਗੁਰ ਦੇ ਪਾਵਨ ਚਰਨਾਂ ਵਿੱਚ ਜੁੜੀਆਂ। ਆਪਾਂ ਹਰ ਮਹੀਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਦੋ ਜਹਾਨ ਦੇ ਵਾਲੀ ਰੱਬੀ ਨੂਰ ਕੁਦਰਤ ਕ੍ਰਿਸ਼ਮਾ ਕੋਟ ਬ੍ਰਹਿਮੰਡ ਦੇ ਠਾਕਰ ਆਪ ਪਰਮੇਸ਼ਰ ਇਸ ਧਰਤੀ ਦੇ ਉੱਤੇ ਆ ਕੇ ਉਹਨਾਂ ਨੇ ਇਹ ਰੱਬੀ ਬਖਸ਼ਿਸ਼ਾਂ ਰੱਬੀ ਬਾਣੀ ਧੁਰਖੀ ਬਾਣੀ ਆਈ ਤਿੰਨ ਸਗਲੀ ਕਿਰਤ ਮਟਾਈ ਹੈ ਬਾਣੀ ਪਾਸਾ ਸਾਡੇ ਵਾਸਤੇ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਰੱਬੀ ਬਾਣੀ ਨੂੰ ਪੜ੍ਹ ਕੇ ਸੁਣ ਕੇ ਗੁਰਬਾਣੀ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਕੇ ਉਹ ਲਾਹਾ ਲੈ ਸਕਣ। ਸੋ ਗੁਰਮੁਖ ਪਿਆਰੋ ਮਾਝ ਰਾਗ ਦੇ ਵਿੱਚ ਪਾਤਸ਼ਾਹ ਨੇ ਰੱਬੀ ਬਾਣੀ ਉਚਾਰਨ ਕੀਤੀ। ਬੜੀ ਸਹਿਜ ਬਾਣੀ ਹੈ ਆਪਾਂ ਹਰ ਮਹੀਨੇ ਦੀ ਵਿਚਾਰ ਕਰਦੇ ਹਾਂ। ਸੋ ਭਾਦੋਂ ਦਾ ਮਹੀਨਾ ਆਪਾਂ ਦੇਖਿਆ ਕਿ ਇਹ ਮਹੀਨੇ ਹੋਮਸ ਦੇ ਮਹੀਨੇ ਹੁੰਦੇ ਆ ਸਾਉਣ ਤੇ ਭਾਦੋਂ। ਉਹ ਹੋਮਸ ਦਾ ਮਹੀਨਾ ਇਹਦੇ ਵਿੱਚ ਜਿਹੜਾ ਹੈ ਜ਼ਿਆਦਾ ਬਾਰਿਸ਼ਾਂ ਵੀ ਪੈ ਵੀ ਜਾਂਦੀਆਂ ਨਹੀਂ ਵੀ ਪੈਂਦੀਆਂ ਐਤਕੀ ਬਹੁਤ ਘੱਟ ਬਾਰਿਸ਼ਾਂ ਜਿਹੜੀ ਇਸ ਮਹੀਨੇ ਦੇ ਵਿੱਚ ਪਈਆਂ ਤੇ ਜਦੋਂ ਬਾਰਿਸ਼ ਪੈ ਕੇ ਸੂਰਜ ਦੀ ਤਪਤ ਹੁੰਦੀ ਹੈ ਤੇ ਫਿਰ ਇਹ ਹੋਮਸ ਹੁੰਦੀ ਹੈ। ਇਹ ਮਹੀਨੇ ਹੋਮਸ ਦੇ ਮਹੀਨੇ ਤੇ ਜੇ ਬਾਰਿਸ਼ ਪੈ ਗਈ ਤੇ ਐਨ ਬਿਲਕੁਲ ਠੰਡਾ ਠੰਡ ਵਰਤ ਜਾਂਦੀ ਹੈ ਤੇ ਜੇ ਥੋੜੀਆਂ ਧੁੱਪਾਂ ਲੱਗਦੀਆਂ ਫਿਰ ਉਹ ਪਾਣੀ ਜਿਹੜਾ ਹੈ ਵਾਸ਼ਪੀਕਰਨ ਹੁੰਦਾ ਤੇ ਪਾਣੀ ਦੀ ਮਾਤਰਾ ਹਵਾ ਚ ਵਧਣ ਨਾਲ ਹੋਮਸ ਹੋ ਜਾਂਦੀ ਹੈ ਮੁੜਕਾ ਬਹੁਤ ਹੁੰਦਾ। ਸੋ ਜਿਹੜੇ ਉਹ ਦੋ ਮਹੀਨੇ ਬਾਰਿਸ਼ਾਂ ਦੇ ਜਿਹੜੀ ਸੀ ਉਹ ਸਮਾਪਤੀ ਹੋ ਗਈ ਹੈ ਤੇ ਹੁਣ ਅਗਲਾ ਮਹੀਨਾ ਜਿਹੜਾ ਹੈ ਅਸੂ ਦਾ ਮਹੀਨਾ ਉਹ ਆਰੰਭ ਹੋਇਆ। ਸੋ ਅਸੂ ਦਾ ਮਹੀਨਾ ਸਾਨੂੰ ਉਸ ਹੋਮਸ ਭਰਿਆ ਵਾਤਾਵਰਨ ਉਹਦੇ ਤੋਂ ਨਜਾਤ ਦਵਾਉਣ ਵਾਲਾ ਕਿਉਂਕਿ ਬਿਲਕੁਲ ਜਿਹੜਾ ਹੈ ਇਸ ਮਹੀਨੇ ਦੇ ਰੰਗ ਬਦਲ ਜਾਂਦੇ ਆ। ਜਿਹੜਾ ਜਨਮ ਜਿਹੜੇ ਹੈ ਉਹ ਹੋਰ ਘੱਟ ਜਾਂਦੇ ਆ ਰਾਤਾਂ ਥੋੜੀਆਂ ਵੱਡੀਆਂ ਹੋ ਜਾਂਦੀਆਂ ਤੇ ਜਿਹੜਾ ਸੌਣ ਦਾ ਸ਼ਾਂਤੀ ਦਾ ਸਮਾਂ ਉਹ ਵੀ ਵੱਧ ਜਾਂਦਾ। ਜਿਹੜੇ ਨਾਮ ਜਪਣ ਵਾਲੇ ਗੁਰਮੁਖ ਪਿਆਰੇ ਆ ਜਦੋਂ ਰਾਤਾਂ ਵੱਡੀਆਂ ਹੁੰਦੀਆਂ ਤੇ ਉਸ ਨੀਂਦ ਨੂੰ ਨਹੀਂ ਵਧਾਉਂਦੇ ਉਸ ਸਿਮਰਨ ਨੂੰ ਵਧਾਉਂਦੇ ਆ। ਉਹ ਸ਼ਾਂਤੀ ਦੇ ਸਮੇਂ ਦਾ ਅੰਮ੍ਰਿਤ ਵੇਲੇ ਉੱਠ ਕੇ ਸ਼ਾਮ ਨੂੰ ਸੌਣ ਲੱਗੇ ਆ ਉਹ ਸਮਾਂ ਜਿਹੜਾ ਦਿਨ ਘੱਟਦੇ ਆ ਤੇ ਰਾਤਾਂ ਵੱਧਦੀਆਂ। ਸੋ ਜਿਹੜੇ ਨਾਮ ਜਪਣ ਵਾਲੇ ਆ ਜਿਵੇਂ ਜਿਵੇਂ ਰਾਤਾਂ ਵੱਧਦੀਆਂ ਤੇ ਉਵੇਂ ਉਵੇਂ
ठंडक भी बढ़ती है क्योंकि सूरज जिहड़ा है वो घट समा जिहड़ा है वो आपका घटता जाता है जिहड़ा चमकण दा ते उवें उवें ठंड शुरू हो जाती है इस महीने तो जिहड़ी ठंड की शुरुआत जिहड़ी है वो हो जाती है भावें दिने गर्मी होवे पर जिहड़े नाम जपण वाले आ जिहड़े सिमरन करन वाले आ वो होर खुश हुंदे आ क्योंकि आला दुआला भी जिहड़ा है ਉਹ ਇਸ ਮਹੀਨੇ ਜਿਹੜੀ ਹੁਮਸ ਤੋਂ ਰਾਹਤ ਮਿਲ ਗਈ ਹੈ ਸੋ ਸਤਿਗੁਰ ਕਿਰਪਾ ਕਰਨ ਮਿਹਰ ਕਰਨ ਕਿਉਂਕਿ ਹਰ ਦਿਨ ਨਵਾਂ ਹੁੰਦਾ ਹਰ ਮਹੀਨਾ ਨਵਾਂ ਹੁੰਦਾ ਹਰ ਸਮਾਂ ਨਵਾਂ ਹੁੰਦਾ ਹਰ ਘੜੀ ਨਵੀਂ ਹੁੰਦੀ ਹੈ ਇਹ ਜਿਹੜਾ ਜੀਵਨ ਦਾ ਜਿਹੜਾ ਸਵਾਸਾਂ ਦੀ ਜਿੰਨਾ ਚਿਰ ਜੀਵਨ ਚੱਲਦਾ ਤੇ ਹਰ ਪਲ ਜਿਹੜਾ ਬਦਲਾਅ ਵਾਲਾ ਹੁੰਦਾ ਸੀ ਉਹ ਬਦਲਾਅ ਪੋਜ਼ਿਟਿਵ ਹੋ ਜਾਵੇ ਚੰਗੇ ਪਾਸੇ ਨੂੰ ਹੋ ਜਾਵੇ ਤੇ ਸਮਝ ਲਓ ਜੀਵਨ ਦਾ ਜੀਵਨ ਸਫਲ ਹੋ ਜਾਂਦਾ ਜੀਵਨ ਦਾ ਲਾਹਾ ਲਿਆ ਜਾ ਸਕਦਾ ਸੋ ਆਪਾਂ ਅੱਜ ਆਪਣੇ ਜੀਵਨ ਨੂੰ ਇਹ ਅੱਸੂ ਦੇ ਮਹੀਨੇ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਕੀ ਉਪਦੇਸ਼ ਸੰਦੇਸ਼ ਦੇ ਰਿਹਾ ਕਿਸ ਤਰ੍ਹਾਂ ਦਾ ਜੀਵਨ ਗੁਰਸਿੱਖ ਦਾ ਹੋਣਾ ਚਾਹੀਦਾ ਕਿਸ ਤਰ੍ਹਾਂ ਜਿਹੜਾ ਨਾਮ ਜਪਣ ਵਾਲਾ ਗੁਰੂ ਦਾ ਪਿਆਰਾ ਜਿਹੜਾ ਦਿਨ ਰਾਤ ਵਾਹਿਗੁਰੂ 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 ਦੇ ਨਾਲ ਮਨ ਜੁੜਿਆ ਤੇ ਜਦੋਂ ਹੁਮਸ ਭਰੇ ਵਾਤਾਵਰਣ ਦੇ ਵਿਚ ਵੀ ਉਹ ਆਪਣੇ ਮਾਲਕ ਦੇ ਨਾਲੋਂ ਟੁੱਟਦਾ ਨਹੀਂ ਤੇ ਹੁਮਸ ਦੇ ਮਗਰੋਂ ਥੋੜੀ ਠੰਡ ਇਨਵਾਇਰਮੈਂਟ ਸਾਫ ਸੁਥਰਾ ਹੁੰਦਾ ਤੇ ਉਹ ਉਹਦਾ ਜਿਹੜਾ ਸਿਮਰ ਕਰਨ ਦਾ ਵੇਗ ਆ ਉਹ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜਿਹੜਾ ਮਨ ਜੁੜਿਆ ਉਹਦੇ ਨਾਲ ਜੁੜਨ ਦੀ ਜਿਹੜੀ ਤਾਂਘ ਆ ਉਹ ਵੀ ਗਾਹਲੀ ਹੋ ਜਾਂਦੀ ਹੈ ਉਹ ਵੀ ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਉਹ ਮਾਲਕ ਦੇ ਨਾਲ ਮਿਲਣ ਵਾਸਤੇ ਕਿਸ ਤਰ੍ਹਾਂ ਉਹਨਾਂ ਦੇ ਮਨ ਵਿੱਚ ਚਾਓ ਖੁਸ਼ੀਆਂ ਪੈਦਾ ਹੁੰਦੀਆਂ ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਬਾਣੀ ਰਾਹੀਂ ਅੱਸੂ ਦਾ ਮਹੀਨਾ ਉਹਨਾਂ ਗੁਰਸਿੱਖਾਂ ਵਾਸਤੇ ਗੁਰਮੁਖਾਂ ਵਾਸਤੇ ਹਰ ਧਰਤੀ ਦੇ ਪ੍ਰਾਣੀ ਵਾਸਤੇ ਕਿਸ ਤਰ੍ਹਾਂ ਇਸ ਮਹੀਨੇ ਨੂੰ ਗੁਰੂ ਚਰਨਾਂ ਦੇ ਨਾਲ ਜੁੜ ਕੇ ਸਫਲ ਕੀਤਾ ਜਾ ਸਕਦਾ ਆਓ ਗੁਰੂ ਪਾਤਸ਼ਾਹ ਦੇ ਇਲਾਹੀ ਬਚਨ ਰੱਬੀ ਬਾਣੀ ਨੂੰ ਸਰਬ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਗਰੀਬ ਨਵਾਜ ਜੀਓ ਅਸਨ ਪ੍ਰੇਮ ਅਬਾੜਾ ਕਿਉਂ ਮਿਲਿਆ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਰੀ ਕੋਈ ਆਣ ਮਿਲਾਵੇ ਮਾਏ ਅਸਨ ਪ੍ਰੇਮ ਪਮਾਹੜਾ ਕਿਉਂ ਮਿਲੀਏ ਹਰ ਜਾਏ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੋ ਜਹਾਨ ਦੀ ਬਲੀ ਰੱਬੀ ਨੂਰ ਕੁਦਰਤ ਕ੍ਰਿਸ਼ਮਾ ਆਪ ਪਰਮੇਸ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪੰਜਵੇਂ ਸਰੂਪ ਰੱਬੀ ਬਖਸ਼ਿਸ਼ਾਂ ਬਾਣੀ ਰਾਹੀਂ ਕਰ ਰਿਹਾ ਕਿ ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਨਾਮ ਜਪਣ ਵਾਲੇ ਆ ਸਿਮਰਨ ਕਰਨ ਵਾਲੇ ਆ ਉਹਨਾਂ ਵਾਸਤੇ ਚਾਹੇ ਧੁੱਪ ਹੋਵੇ ਚਾਹੇ ਸਾਹ ਹੋਵੇ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ ਚਾਹੇ ਹੁਮਸ ਹੋਵੇ ਤੇ ਚਾਹੇ ਠੰਡੀਆਂ ਹਵਾਵਾਂ ਹੋਣ ਉਹਨਾਂ ਦਾ ਨਿਸ਼ਚਾ ਤੇ ਉਹਨਾਂ ਦਾ ਮਨ ਜਿਹੜਾ ਹੈ ਗੁਰੂ ਚਰਨਾਂ ਦੇ ਵਿੱਚ ਟਿਕਿਆ ਹੋਇਆ ਹੁੰਦਾ ਉਹ ਹੁਮਸ ਦੇ ਹੁੰਦਿਆਂ ਹੋਇਆ ਵੀ ਆਪਣੇ ਮਾਲਕ ਨੂੰ ਨਹੀਂ ਭੁੱਲਦੇ ਉਹ ਠੰਡੀਆਂ ਹਵਾਵਾਂ ਵਗਦੀਆਂ ਦੇ ਵਿੱਚ ਹੋਰ ਮਨ ਜੁੜਦਾ ਹੋਰ ਜਿੱਥੇ ਆਲਾ ਦੁਆਲਾ ਸਰੀਰਕ ਸਕੂਨ ਮਿਲਦਾ ਉਹਨਾਂ ਦਾ ਆਤਮਕ ਆਨੰਦ ਵੀ ਉਹਨਾਂ ਹੀ ਜਿਹੜਾ ਹੈ ਗਹਿਰਾ ਹੋ ਜਾਂਦਾ ਜੇ ਗਰਮੀ ਹੋਵੇ ਤੇ ਮਨ ਜਿਹੜਾ ਹੈ ਉਹ ਗਰਮੀ ਵੀ ਵਿਚਲਿਤ ਕਰਦੀ ਹੈ ਉਹਦਾ ਸ਼ੇਕ ਉਹਦਾ ਹੁਮਸ ਵੀ ਪ੍ਰਭਾਵਿਤ ਕਰਦਾ ਪਰ ਮੌਸਮ ਹੋਰ ਸੁਹਾਵਣਾ ਹੋ ਜਾਵੇ ਮੌਸਮ ਹੋਰ ਵਧੀਆ ਹੋ ਜਾਵੇ ਤੇ ਉਹ ਕਿੰਨਾ ਮਨ ਲਾ ਕੇ ਗੁਰਸਿੱਖ ਆਪਣੇ ਮਾਲਕ ਨੂੰ ਚੇਤੇ ਕਰਦਾ ਇੱਥੇ ਪਾਤਸ਼ਾਹ ਜੀ ਦੱਸ ਰਿਹਾ ਕਿ ਭਾਈ ਅੱਸੂ ਦੇ ਮਹੀਨੇ ਦੇ ਵਿੱਚ ਜਿਹੜੇ ਨਾਮ ਜਪਣ ਵਾਲੇ ਆ
गुरसिखा जेड़े भादो दे हुमस दे विच वी जिन्हां ने अपना समा गुरु चरणां नाल जुड़िया ते जदों ए रमणीक समा जदों हवा दे विच नमी घट जांदी है हुमस घट जांदी है ते जदों हल्की जी हवा चलदी है ते ओ बहुत सुकून दिंदी है ते ओ सुकून वाली दा वातावरण जेड़ा गुरसिखा गुरु दा प्यारा ओदी जेड़ी तांग है मालक दे नाल मिलन दी ओदी तांग जो है मालक नाल जुड़न दी ते ओदा मन जेड़ा है होर काला पै जांदा होर मालक दे चरणां दे नाल जुड़न वास्ते ओ मालक नूं आवाजां मारदा और मालक नूं याद करदा असन प्रेम ओ महाड़ा जिदां ओ प्रेम दी सल समुंदर दीआं लहरां बन के ओ बाहर कढ़िआ वास्ते दी तरह सल निकलदी है लहरां उठदीआं इसे तरह ही ओ प्यार दी सल प्रभु दी याद दी सल गुरसिख दे हिरदे दे विच उठदी है असन प्रेम ओ महाड़ा ओ बहुत वड्डा जिहड़ा है समुंदर दे विचों तरंगा उठदीआं प्यार दीआं प्रभु दी जात दीआं ते की मन कहिंदा असन प्रेम ओ महाड़ा क्यों मिलिए हर जाए ते किस तरह उस प्रभु परमेश्वर नूं जाके मिल लईए जिहदी जात दे विच जपदे आं जिहदी जात दे विच जुड़दे आं जिहदी जात दे विच जीवन समर्पित कीता उस प्रभु परमेश्वर नूं किवें जाके मिलिए ओ मन बेबल हो जांदा मन उतावला हो जांदा परमेश्वर नूं मिलण वास्ते ते ओ किस तरह दी अवस्था ओ गुरसिख दी हो जांदी है मन तन प्यास दर्शन घणी कोई आण मिलावै माए मन दे विच उस प्रभु परमेश्वर दे मिलन दी जिहड़ी तांग है ओ होर जिहड़ी बेबल हो जांदी है तन भी ते मन भी प्यास जिस तरह पानी दी प्यास लगी होवे ते जिस तरह ओ प्यास जिन्ना चिर पानी जिहड़ा है अंदर नहीं जांदा ओ पानी दी प्यास इंसान नूं बेबल करदी है वी ओ घुट पानी दा साडे अंदर आवे ते सानू सुख दा साह मिले इसे तरह ही जिन्हां दी लैव मालक नाल चली है लगी हुई है गुरु चरणां विच लगी हुई है ते ओ जिहड़ी तांग आ होर बेबल हो जांदी है घणी भाव इन्नी मालक दे दर्शना तो बिना होर कोई गल रह ही नहीं जाती है अंदर परमेश्वर दी तांग जिहड़ी दिन रात गुरसिख जपदा पर जदों गुरु दी याद आउंदी है गुरसिखां वास्ते सुकून दा वातावरण बणदा ते याद होर घणी हो जांदी है मन तन प्यास दर्शन घणी कोई आण मिलावै माए कोई गुरसिख गुरु दा प्यारा उस परमेश्वर तिकर मिला देवे ऐसी बेबल अवस्था जदों उस होर कोई तांग ही ना रह जावे साडे मनां दे विच बहुत कुछ कई वार आउंदा इक गल नूं असीं छड दिंदे आं ते दूसरी नूं फड़ लैंदे आं फिर दूसरी नूं छड के तीसरी फड़ लैंदे आं पर जिहड़ा गुरसिखां दे अंदर होर कोई तुरना ही नहीं होर कोई मंग ही नहीं होर कोई तांग ही नहीं इको ही तांग आ मन तन प्यास दर्शन घणी कोई आण मिलावै माए फिर ओ प्यास किस तरह दी हो सकदी है जिस तरह पातशाह बाणी च फरमान करदे कि जिस तरह दरवाजे दे विच खड़के उस मालक दे आउण दी तांग इक इस्त्री अपने पति परमेश्वर नूं राह दे विच तकदी है कि गुरसिख अपने मालक नूं
उस दे मिलन दी जिहड़ी हैगी आ ताल कि कदों ओ घर विच आवे, कदों मिलाप होवे, ओ सुकून चैन मिले। सो एहो जी बेबल अवस्था जिहड़ी है गुरसिख दी हो जांदी है, गुरु दे प्यारे दी हो जांदी है कि केड़ी घड़ी आ मेनू मालक दे दर्शन होण। एहो जी प्यास धन धन साहिब श्री गुरु अर्जन देव महाराज इस अस्सू दे महीने दे विच जिहड़ा नाम जपण वाला, गुरु नाल प्यार करन वाला, जिहदे मन दे विच श्रद्धा भी है, सत्कार भी है, सन्मान भी है, उस मालक नूं मिलण वास्ते किस तरह वेहल होंदा, धन धन साहिब श्री गुरु अर्जन देव महाराज अपनी बाणी राहीं दर्शा रहे हन। संत सहाई प्रेम के हो तन के लगा पाए, विण प्रभ क्यों सुख पाई है दूजी नाई जाए। संत सहाई प्रेम के हो तन के लगा पाए, जिहड़ा परमेश्वर दे नाल मनाउण वाला प्यार है, क्योंकि प्यार एक खाकी प्यार है, एक जिहड़ा दुनियावी प्यार है, हकीकी प्यार है, मजाजी प्यार है, ते जिहड़ा नूरी प्यार है, रब्बी प्यार है। ਜਿਹੜਾ ਖਾਕੀ ਪਿਆਰ ਆ ਉਹ ਅਸੀਂ ਪਦਾਰਥਾਂ ਦੇ ਨਾਲ, ਚੀਜ਼ਾਂ ਦੇ ਨਾਲ, ਮਾਇਆ ਦੇ ਨਾਲ ਜਿਹੜਾ ਪਿਆਰ ਕਰਦੇ ਆ, ਇਹ ਮੇਰਾ, ਇਹ ਘਰ ਮੇਰਾ, ਇਹ ਟਰੈਕਟਰ ਮੇਰਾ, ਜੋ ਕੁਛ ਵੀ ਮੇਰਾ ਮੇਰਾ ਕਰਦੇ ਆ, ਉਹ ਖਾਕੀ ਪਿਆਰ ਆ, ਭਾਵ ਮਿੱਟੀ ਦੇ ਨਾਲ ਅਸੀਂ ਪਿਆਰ ਕਰਦੇ ਆ। ਇੱਕ ਪਿਆਰ ਮਜਾਜੀ ਪਿਆਰ ਆ ਜਿਹੜਾ ਸੰਸਾਰ ਦੇ ਵਿੱਚ ਆਪਾਂ ਦੇਖਦੇ ਆ, ਜਿਹਦੇ ਰਿਜ਼ਲਟ ਵੀ ਆਪਾਂ ਦੇਖਦੇ ਆ ਕਿ ਉਹ ਕਿਸ ਤਰ੍ਹਾਂ ਮਜਾਜੀ ਪਿਆਰ ਦੇ ਵਿੱਚ ਉਹ ਸੰਸਾਰ ਜਦੋਂ ਉਸ ਪਾਸੇ ਤੁਰਦਾ ਤੇ ਉਹਨਾਂ ਦੀ ਕੀ ਅਵਸਥਾ ਹੁੰਦੀ ਹੈ। ਤੀਸਰਾ ਪਿਆਰ ਜਿਹੜਾ ਹੈ ਹਕੀਕੀ ਪਿਆਰ, ਹਕੀਕੀ ਪਿਆਰ ਉਹ ਜਿਹਨਾਂ ਦਾ ਨਾਮ ਭਾਈ ਗੁਰਦਾਸ ਨੇ ਵੀ ਆਪਣੀ ਬਾਣੀ ਵਿਚ ਦੱਸਿਆ, ਗੁਰਬਾਣੀ ਦੇ ਵਿਚ ਵੀ, ਕਿ ਸੱਚੀ ਪੁੰਨੂ ਦੋਸਤੀ ਹੋਏ ਜਾਤ ਆਜ਼ਾਦੀ। ਬਹੁਤ ਇਹੋ ਜਿਹੀਆਂ ਕਹਾਣੀਆਂ, ਬਾਣੀਆਂ, ਕਹਾਣੀਆਂ ਪੁੱਤ ਸਪੁੱਤ ਕਰੇਨ ਜਿਹੜੀਆਂ ਆਪਾਂ ਸੁਣਦੇ ਆਏ ਕਿ ਇਹਨਾਂ ਨੇ ਸੱਚਾ ਪਿਆਰ, ਹਕੀਕੀ ਪਿਆਰ ਕੀਤਾ। ਜਿੰਨੇ ਵੀ ਸੂਫੀ ਭਗਤ ਉਹ ਹਕੀਕੀ ਪਿਆਰ ਨੂੰ ਮੁੱਖ ਰੱਖਦੇ ਆ, ਤੇ ਜਿਹੜਾ ਗੁਰੂ ਪਾਤਸ਼ਾਹ ਸਾਨੂੰ ਉਪਦੇਸ਼ ਦੇ ਰਿਹਾ ਇਹ ਨੂਰੀ ਪਿਆਰ ਆ, ਰੱਬੀ ਪਿਆਰ ਆ, ਜਿਹੜਾ ਇੱਕ ਗੁਰਸਿੱਖ ਆਪਣੇ ਗੁਰੂ ਦੇ ਨਾਲ ਪਿਆਰ ਕਰਦਾ, ਜਿਹੜਾ ਗੁਰਸਿੱਖ ਆਪਣੇ ਗੁਰੂ ਨੂੰ ਆਪਣਾ ਆਪਾ ਸਮਰਪਿਤ ਕਰਕੇ ਗੁਰੂ ਦੇ ਦੱਸੇ ਹੋਏ ਹੁਕਮ ਦੇ ਅਨੁਸਾਰ ਚੱਲਦਾ, ਇਹ ਨੂਰੀ ਪਿਆਰ ਆ। ਜਿਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ, ਜੋ ਉਹ ਨੂਰੀ ਪਿਆਰ, ਰੱਬੀ ਪਿਆਰ ਉਹਨਾਂ ਦੇ ਹਿਰਦੇ ਦੇ ਵਿੱਚ ਉਹ ਬਖਸ਼ਿਸ਼ਾਂ ਹੋਈਆਂ, ਉਹ ਪਿਆਰ ਦੀ ਗੱਲ ਜੋ ਹੈ, ਉਹ ਪਿਆਰ ਕਿੱਥੋਂ ਮਿਲਦਾ, ਉਹਦਾ ਸੋਮਾ ਕੀ ਹੈ। ਕਿਉਂਕਿ ਹਰ ਚੀਜ਼ ਆਪਾਂ ਕੋਈ ਲੈਣੀ ਹੋਵੇ ਉਹੋ ਜਿਹੀ ਦੁਕਾਨ ਤੇ ਜਾਂਦੇ ਹਾਂ, ਜੇ ਬਿਲਡਿੰਗ ਮਟੀਰੀਅਲ ਲੈਣਾ ਤੇ ਬਿਲਡਿੰਗ ਮਟੀਰੀਅਲ ਦੀ ਦੁਕਾਨ ਤੇ ਜਾਂਦੇ ਹਾਂ, ਜੇ ਆਪਾਂ ਖਾਣ ਪੀਣ ਵਾਲੀਆਂ ਵਸਤੂਆਂ ਲੈਣੀਆਂ ਫਿਰ ਉਸ ਦੁਕਾਨ ਤੇ ਜਾਂਦੇ ਹਾਂ, ਜੇ ਅਸੀਂ ਕੋਈ ਦਵਾਈ ਬੂਟੀ ਲੈਣੀ ਹੈ ਫਿਰ ਪੰਸਾਰੀ ਦੀ ਦੁਕਾਨ ਤੇ ਜਾਂਦੇ ਹਾਂ,
ਜੇ ਕੋਈ ਗਹਿਣੇ ਸੋਨੇ ਦੇ ਬਣਾਉਣੇ ਆ ਫਿਰ ਸੁਨਿਆਰੇ ਦੀ ਦੁਕਾਨ ਤੇ ਜਾਂਦੇ ਆ। ਸੋ ਹਰ ਚੀਜ ਖਰੀਦਣ ਵਾਸਤੇ ਲੈਣ ਵਾਸਤੇ ਵੱਖ ਵੱਖ ਥਾਵਾਂ ਦੇ ਉੱਤੇ ਉਹਨਾਂ ਥਾਵਾਂ ਤੇ ਜਾਣਾ ਦੰਦ ਪੈਂਦਾ ਹੈ ਜਿੱਥੇ ਉਹ ਮਿਲਦੀ ਹੈ। ਪਰ ਜਿਹੜਾ ਰੱਬ ਦਾ ਪਿਆਰ ਆ ਇਹ ਕਿੱਥੋਂ ਮਿਲਦਾ, ਕਿਹੜੀ ਦੁਕਾਨ ਆ, ਕਿੱਥੋਂ ਇਹ ਸਹੀ ਮਿਲੂਗਾ ਕਿ ਉਹ ਹੈ ਰੱਬੀ ਪਿਆਰ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹੈ ਕਿ ਉਸ ਪ੍ਰਭੂ ਪਰਮੇਸ਼ਰ ਤਿਕਰ ਸਤਿਗੁਰ ਦੇ ਚਰਨਾਂ ਤਿਕਰ ਪਹੁੰਚਣ ਵਾਸਤੇ ਸੱਚੇ ਪ੍ਰੇਮ ਦੀ ਲੋੜ ਆ, ਰੱਬੀ ਪਿਆਰ ਦੀ ਲੋੜ ਆ, ਨੂਰੀ ਪਿਆਰ ਦੀ ਲੋੜ ਆ। ਤੇ ਉਹ ਕਿੱਥੋਂ ਮਿਲੂਗਾ, ਜਿਹਨਾਂ ਨੇ ਆਪਣੇ ਸਤਿਗੁਰ ਦੇ ਚਰਨਾਂ ਦੇ ਨਾਲ ਪਿਆਰ ਕੀਤਾ, ਜਿਹੜੇ ਸਤਿਗੁਰ ਦੇ ਚਰਨਾਂ ਦੇ ਨਾਲ ਜੁੜੇ ਹੋਏ ਆ ਉਹਨਾਂ ਤੋਂ ਹੀ ਉਹ ਪਿਆਰ ਜਿਹੜਾ ਹੈ ਮਿਲ ਸਕਦਾ। ਉਹ ਕਿਹਨਾਂ ਦੇ ਹਿਰਦਿਆਂ ਵਿੱਚ, ਸੰਤ ਜਨਾਂ ਦੇ, ਜਿਹਨਾਂ ਨੇ ਆਪਣੇ ਹਿਰਦੇ ਨੂੰ ਸ਼ਾਂਤ ਕਰ ਲਿਆ, ਸਕੂਨ ਦੇ ਵਿੱਚ ਲੈ ਗਿਆ, ਜਿਹਦੇ ਉੱਤੇ ਹਿਰਦੇ ਚ ਕੋਈ ਭੜਕਣਾ ਖਤਮ ਹੋ ਗਈ, ਉਹਨਾਂ ਨੂੰ ਉਹ ਸੰਤ ਜਨ ਜਿਹੜੇ ਹੈ, ਸੰਤ ਸਹਾਈ ਪ੍ਰੇਮ ਕੇ, ਉਹ ਪ੍ਰੇਮ ਜਿਹੜੇ ਹੈ ਉਹ ਦੇ ਸਕਦੇ ਆ ਸਾਨੂੰ, ਸਾਡੇ ਹਿਰਦਿਆਂ ਦੇ ਵਿੱਚ ਸਹਾਈ ਹੋ ਸਕਦੇ ਆ, ਜਿਹੜਾ ਸਾਡੇ ਅੰਦਰ ਨੂਰੀ ਪਿਆਰ ਜਿਹੜਾ ਹੈ ਉਹਨੂੰ ਪੈਦਾ ਕਰ ਸਕਦੇ ਆ। ਕਿਉਂਕਿ ਜਿਹੜਾ ਜੋ ਕੁਛ ਵੀ ਹੈ ਇਹ ਸਾਡੇ ਅੰਦਰੋਂ ਪੈਦਾ ਹੋਣਾ, ਉਹਦੇ ਵਾਸਤੇ ਜਾਗ ਦੀ ਲੋੜ ਆ। ਜਿਸ ਤਰ੍ਹਾਂ ਦੁੱਧ ਨੂੰ ਦੋ ਫੁੱਟੀਆਂ ਜਿਹੜੀਆਂ ਹੈ ਉਹ ਜਾਗਦੀਆਂ ਲੱਗ ਜਾਣ ਤੇ ਸਾਰੇ ਦਾ ਸਾਰਾ ਜਿਹੜਾ ਦੁੱਧ ਆ ਉਹ ਦਹੀਂ ਬਣ ਜਾਂਦਾ। ਸੋ ਪ੍ਰੇਮ ਸਾਡੇ ਅੰਦਰ ਵੀ ਹੈ, ਵੱਖ ਵੱਖ ਤਰ੍ਹਾਂ ਦਾ ਪ੍ਰੇਮ ਆ, ਪਰ ਜਦੋਂ ਉਹ ਨੂਰੀ ਪ੍ਰੇਮ ਜਿਹੜਾ ਹੈ ਰੱਬੀ ਪ੍ਰੇਮ ਦਾ ਜਿਹੜਾ ਜਾਗ ਲੱਗ ਜਾਂਦਾ ਤੇ ਸਾਡੇ ਅੰਦਰ ਉਹ ਰੱਬੀ ਪਿਆਰ ਪੈਦਾ ਹੋ ਜਾਂਦਾ। ਤੇ ਉਹ ਜਾਗ ਕਿੱਥੋਂ ਲੱਗ ਸਕਦਾ, ਉਹ ਕਿਹਨਾਂ ਦੇ ਕੋਲ ਆ ਰੱਬੀ ਪਿਆਰ, ਉਹ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾਨ ਕਰ ਰਹੇ ਆ, ਸੰਤ ਸਹਾਈ ਪ੍ਰੇਮ ਕੇ ਹਾਂ ਤਨ ਕੇ ਲਾਗਾ ਪਾਣੀ। ਜਿਹੜੀ ਇਹ ਰੱਬੀ ਪਿਆਰ ਦਾ ਖਜ਼ਾਨਾ ਸਤਿਗੁਰੂ ਆ, ਸੰਤ ਜਨਾ ਜਿਹਨਾਂ ਦੇ ਹਿਰਦਿਆਂ ਦੇ ਵਿੱਚ ਵਸਿਆ ਹੋਇਆ ਉਹ ਰੱਬੀ ਪਿਆਰਾ ਸੰਤ ਸਹਾਈ ਪ੍ਰੇਮ ਕੇ, ਉਹ ਪ੍ਰੇਮ ਪੈਦਾ ਕਰਨ ਵਾਸਤੇ ਸਾਡੇ ਉਹ ਸਹਾਈ ਹੋ ਸਕਦੇ ਆ। ਉਹਨਾਂ ਨੇ ਕਿਰਪਾ ਕੀਤੀ, ਇਹ ਪ੍ਰੇਮ ਜਿਹੜਾ ਉਹਨਾਂ ਨੇ ਬਖਸ਼ਿਸ਼ ਕੀਤੀ, ਸੰਤ ਸਹਾਈ ਪ੍ਰੇਮ ਕੇ ਹਾਂ ਤਾਂ ਕੇ ਲਾਗਾ ਪਾਏ। ਮੈਂ ਉਹਨਾਂ ਦੇ ਚਰਨਾਂ ਦੇ ਨਾਲ ਲੱਗ ਕੇ, ਚਰਨਾਂ ਦੇ ਨਾਲ ਜੁੜ ਕੇ ਉਹ ਰੱਬੀ ਪਿਆਰ ਬਖਸ਼ਿਸ਼ ਕੀਤਾ। ਇਹ ਪਿਆਰ ਰੱਬ ਦੇ ਪਿਆਰਿਆਂ ਤੋਂ ਹੀ ਮਿਲ ਸਕਦਾ, ਗੁਰਮੁਖਾਂ ਤੋਂ ਹੀ ਮਿਲ ਸਕਦਾ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਆ, ਤੇ ਉਹਨਾਂ ਤੋਂ ਪਿਆਰ ਜਿਹੜਾ ਹਾਸਲ ਕੀਤਾ ਜਾ ਸਕਦਾ, ਤਾਂ ਕਿ ਸਾਡੇ ਅੰਦਰ ਵੀ ਉਹ ਜਿਹੜਾ ਰੱਬੀ ਪਿਆਰ ਜਿਹੜਾ ਹੈ ਉਹ ਪੈਦਾ ਹੋ ਸਕੇ। ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾ ਰਹੇ ਹਨ, ਜਿਨੀ ਜਾਗਿਆ ਪ੍ਰੇਮ ਰਸ ਸੇ ਦ੍ਰਭ ਤਰਿਆ ਗਾਏ, ਆਪ ਤਿਆਗ ਬਿਨਤੀ ਕਰੈ ਲਿਓ ਪ੍ਰਭੂ ਲੜ ਲਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾ ਰਿਹਾ, ਵੈਣ ਪ੍ਰਭ ਕਿਉਂ ਸੁਖ ਪਾਈਐ ਦੂਜੀ ਨਾਹੀਂ ਜਾਏ। ਪ੍ਰਭੂ ਤੋਂ ਬਿਨਾਂ ਸੁਖ ਨਹੀਂ ਮਿਲ ਸਕਦਾ, ਤੇ ਜਿੰਨਾ ਚਿਰ ਉਹ ਪਰਮ ਸੁਖ ਨਹੀਂ ਮਿਲਦਾ, ਜਿੰਨਾ ਚਿਰ ਸਾਨੂੰ ਸਮਝ ਨਹੀਂ ਪੈਂਦੀ ਉਹਨਾਂ ਚਿਰ ਦੁਬਧਾ ਜਿਹੜੀ ਹੈ ਮਨ ਦੀ ਜਾਂਦੀ ਨੀ। ਦੁਬਧਾ ਨੂੰ ਕਹਿੰਦੇ ਆ ਜਿਹੜਾ ਦੋਹੀ ਬੰਨੀ ਬਿਧਾ, ਕਈ ਵਾਰ ਮਨ ਦੋ ਪਾਸੇ ਫਸਿਆ ਹੁੰਦਾ, ਇੱਕ ਦੇ ਸੰਸਾਰ ਵੱਲ ਨੂੰ ਖਿੱਚਦਾ ਤੇ ਕਦੇ ਕਰਤਾਰ ਵੱਲ ਨੂੰ ਖਿੱਚਦਾ, ਉਹਨੂੰ ਕਹਿੰਦੇ ਦੁਬਧਾ ਦੇ ਵਿੱਚ ਮਨ। ਦੁਬਧਾ ਦੇ ਵਿੱਚੋਂ ਮਨ ਨੂੰ ਕੱਢਣ ਵਾਸਤੇ ਰੱਬ ਦੇ ਸੱਚੇ ਪਿਆਰ ਦੀ ਲੋੜ ਆ। ਉਹ ਸੱਚਾ ਪਿਆਰ ਕਿੱਥੋਂ ਮਿਲੂਗਾ, ਕਿਹੜਾ ਕਿਸ ਤਰ੍ਹਾਂ ਮਿਲੂਗਾ? ਸੋ ਪਾਤਸ਼ਾਹ ਕਹਿੰਦੇ ਕਿ ਵੈਣ ਪ੍ਰਭ ਕਿਉਂ ਸੁਖ ਪਾਈਏ ਦੂਜੀ ਨਾਹੀਂ ਗਾਏ, ਵੀ ਜਿੰਨਾ ਚਿਰ
प्रभु की प्राप्ति नहीं होंगी जिन्ना चिर प्रभु दख्शिशा नहीं होंगे ओना चिर कोई सुखी नहीं होंगे ते सुख जेड़े संसारी सुख इधर संसारी लोग भोगते अज भोग घड़ी ओनू कहा जी सुख चले गया फिर वो दुखी हो जाते हैं। एक जो सदा रहने वाला सुख आ सुख ती साडे अंदर टिक सकता जे साडे अंदर दुबदा चलेगा मन एक बने हो जाए खुशियां खुशियां खेड़े खेड़े आनंद ही आनंद रहमता बख्श है बख्शदा जेरे दुख सुख है दुबदा के कारण है भाव मन एक पासे एक साइड के उत्ते फाइनल फैसला नहीं करता कद इधर ना कद इधर ना प्रभु की प्राप्ति सुखी नहीं होता दुविधा नहीं जाती जिन्होंने दुविधा चले गई है जिन्होंने गुरु के बचना से चल पाया गुरु के प्यार तो गुरसिखा की संगत करके रबी प्यार हासिल कर रहे हैं तो ओ वास्ते पातशाह फरमान करते हैं जिन्हें आख्या प्रेम रस से तृप्त रहे अघाए जिन्हों रस आ गया संसार के रस कासे प्रभावित करते हैं प्रसादा सकता कहते बड़ा आनंद आया ਉਹ ਆਨੰਦ ਕਿੰਨਾ ਚਿਰ ਹੈ ਜਿੰਨਾ ਚਿਰ ਸਾਡੀ ਵਰਕੀ ਜਿਹੜੀ ਹੈ ਸਾਡੇ ਮੂੰਹ ਚ ਪਾਈ ਅੰਦਰ ਨਹੀਂ ਜਾਂਦੀ ਉਦੋਂ ਬਾਅਦ ਉਹ ਰਸ ਜਿਹੜਾ ਹੈ ਉਹ ਖਤਮ ਹੋ ਜਾਂਦਾ ਪਰ ਜਿਹੜਾ ਰੱਬੀ ਰਸ ਆ ਇਹ ਕਦੇ ਘਟਦਾ ਨਹੀਂ ਇਹਦਾ ਸਵਾਦ ਕਦੇ ਜਾਂਦਾ ਨਹੀਂ ਉਹ ਕਿਹੜਾ ਰਸ ਆ ਜਿਹਨਾਂ ਨੇ ਪ੍ਰੇਮ ਦੇ ਨਾਲ ਉਸ ਪ੍ਰਭੂ ਪਰਮੇਸ਼ਰ ਦੇ ਪਿਆਰ ਨੂੰ ਹਾਸਲ ਕਰ ਲਿਆ ਜਿਹਨਾਂ ਨੇ ਸਵਾਦ ਨੂੰ ਚੱਖ ਲਿਆ ਜਿਹਨਾਂ ਨੂੰ ਰਸ ਆ ਗਿਆ ਜਿਹੜਾ ਜਿਹਨੂੰ ਰਸ ਆ ਜਾਵੇ ਫਿਰ ਉਹ ਦੁਨੀਆਂ ਦੇ ਰਸ ਚੰਗੇ ਨਹੀਂ ਲੱਗਦੇ ਜਿਸ ਤਰ੍ਹਾਂ ਕੋਈ ਇਨਸਾਨ ਜਿਹੜਾ ਹੈ ਕੇਲੇ ਦਾ ਛਿੱਲੜ ਖਾਈ ਜਾਵੇ ਤੇ ਕੇਲਾ ਸਿੱਟੀ ਜਾਵੇ ਜਿੱਦਣ ਕਿਤੇ ਉਹ ਕੇਲੇ ਨੂੰ ਖਾ ਲਵੇ ਜਿਹੜਾ ਸਵਾਦ ਆਵੇ ਉਹਨੂੰ ਫਿਰ ਪਤਾ ਲੱਗਦਾ ਮੈਂ ਤਾਂ ਛਿੱਲੜ ਖਾਈ ਗਿਆ ਰਸ ਤਾਂ ਕੇਲੇ ਦੇ ਵਿੱਚ ਸੀ ਇਸੇ ਤਰ੍ਹਾਂ ਹੀ ਜਦੋਂ ਕਿਸੇ ਨੂੰ ਆਤਮਕ ਗਿਆਨ ਹੁੰਦਾ ਗੁਰੂ ਕਿਰਪਾ ਕਰਦਾ ਫਿਰ ਉਹ ਮਹਿਸੂਸ ਕਰਦਾ ਮੇਰਾ ਜੀਵਨ ਕਿੱਦਾਂ ਉਦਾਂ ਹੀ ਲੰਘ ਗਿਆ ਮੈਂ ਤਾਂ ਅਸਲੀ ਰਸ ਮਾਣਿਆ ਹੀ ਨਹੀਂ ਮੈਂ ਤਾਂ ਸੰਸਾਰੀ ਰਸਾਂ ਕਸਾਂ ਦੇ ਵਿੱਚ ਜਿਸ ਤਰ੍ਹਾਂ ਕੇਲੇ ਦੇ ਛਿੱਲੜ ਵਿੱਚ ਹੀ ਆਨੰਦ ਲਈ ਜਾਂਦਾ ਅਸਲੀ ਕੇਲਾ ਦਿਖਾਉਣ ਵਾਲਾ ਉਹ ਖਾਧਾ ਹੀ ਨਹੀਂ ਭਾਵ ਜਿਹੜਾ ਪ੍ਰਭੂ ਪਰਮੇਸ਼ਰ ਦਾ ਨਾਮ ਸੁਖ ਦੇਣ ਵਾਲਾ ਉਹਨੂੰ ਮੈਂ ਮਾਣਿਆ ਹੀ ਨਹੀਂ ਉਹ ਉਦੋਂ ਪਤਾ ਲੱਗਦਾ ਜਿਹਨਾਂ ਨੂੰ ਉਹ ਸਵਾਦ ਜਿਹੜੇ ਚੱਖ ਲੈਂਦੇ ਆ ਜਿਹਨਾਂ ਨੂੰ ਆਨੰਦ ਖੁਸ਼ੀ ਨਜ਼ਾਰਾ ਆ ਜਾਂਦਾ ਜਿਹਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਵਾਏ ਉਹ ਤ੍ਰਿਪਤ ਹੋ ਜਾਂਦੇ ਆ ਉਹਨਾਂ ਨੂੰ ਦੁਆਰਾ ਜਿਹੜੀ ਹੈਗੀ ਹੈ ਤੋੜ ਨਹੀਂ ਲੱਗਦੀ ਦੁਆਰਾ ਜਿਹੜੀ ਹੈਗੀ ਹੈ ਉਹਨਾਂ ਦਾ ਮਨ ਵਿਚਲਿਤ ਨਹੀਂ ਹੁੰਦਾ ਉਹ ਸਾਨੰਦ ਪਰਮ ਆਨੰਦ ਪਰਮ ਸੁਖ ਦੇ ਵਿੱਚ ਉਹ ਚਲੇ ਜਾਂਦੇ ਆ ਉਹ ਰੱਬੀ ਖੁਸ਼ੀਆਂ ਮਾਣਦੇ ਆ ਤੇ ਪਾਸੇ ਕਹਿੰਦੇ ਆਪ ਤਿਆਗ ਬੇਨਤੀ ਕਰੋ ਲਿਹੋ ਪ੍ਰਭੂ ਲਗਲਾ ਆਪ ਤਿਆਗ ਕੇ ਬੇਨਤੀ ਕਰਨੀ ਭਾਵ ਹਉਮੈ ਨੂੰ ਦੂਰ ਕਰਕੇ ਅਰਦਾਸ ਕਰਨੀ ਮਨ ਨੂੰ ਨੀਵਾਂ ਕਰਕੇ ਅਰਦਾਸ ਕਰਨੀ ਕਿ ਪਾਤਸ਼ਾਹ ਕਿਰਪਾ ਕਰ ਮਿਹਰ ਕਰ ਦਇਆ ਕਰ ਮੈਨੂੰ ਆਪਣੇ ਲਾੜ ਲਾ ਲਾ ਮਿਹਰ ਕਰ ਸਤਿਗੁਰੂ ਮੇਰੇ ਤੇ ਮਿਹਰ ਕਰਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਾ ਇਹੀ ਮੇਰੀ ਤੇਰੇ ਚਰਨਾਂ ਦੇ ਵਿੱਚ ਬੇਨਤੀ ਹੈ ਇਹੀ ਅਰਦਾਸ ਹੈ ਇਹ ਤੂੰ ਹੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਆਪਣੇ ਚਰਨਾਂ ਦੇ ਨਾਲ ਲਾ ਸਕਦਾ ਤੇਰੀ ਬਖਸ਼ਿਸ਼ ਦੇ ਨਾਲ ਹੀ ਮੇਰਾ ਮਨ ਜਿਹੜਾ ਹੈ ਉਹ ਤੇਰੇ ਨਾਲ ਕਰਨਾ ਨਾਲ ਜੁੜਿਆ ਰਹਿ ਸਕਦਾ ਐਸੀ ਕਿਰਪਾ ਕਰ ਮਿਹਰ ਕਰ ਅਸੀਂ ਤੇਰੇ ਚਰਨਾਂ ਦੇ ਭੌਰੇ ਆ ਤੇਰੇ ਚਰਨਾਂ ਦੀ ਧੂੜ ਆ ਪਾਸਾ ਚਰਨਾਂ ਨੂੰ ਦੇ ਨਾਲ ਲਾ ਲਓ ਤਾਂ ਕਿ ਇਹ ਧੂੜ ਆਪਦੇ ਚਰਨਾਂ ਦੀ ਚਰਨਾਂ ਦੇ ਨਾਲ ਜੁੜ ਕੇ ਇਹ ਸੁਖੀ ਹੋ ਸਕਦੀ ਹੈ
ਕਿਉਂ ਪਾਤਸ਼ਾਹ ਫਰਮਾਨ ਕਰ ਰਹੇ ਹਨ ਜੋ ਹਰ ਕੰਤ ਮਿਲਾਈਆ ਸੇ ਵਿਛੜੇ ਕਦੇ ਨਾ ਜਾਏ ਪ੍ਰਭਵਣ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਅਸੂ ਸੁਖੀ ਵਸਦੀਆ ਜਿਨਾ ਮਾਇਆ ਹਰ ਰਾਏ आप चले जिस मार्ग राही अपने सतगुरु के चरणों के नाल जुड़े जिस जेड़ी सेध अपने सतगुरु तो ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਨੂੰ ਮਿਲੀ ਉਹਨਾਂ ਨੂੰ ਬਾਣੀ ਰਾਹੀ ਸਾਡੇ ਵਾਸਤੇ ਕਿ ਅਸੀਂ ਉਹਨਾਂ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਰਸ ਨਾਲ ਭਰ ਲਈਏ ਤੇ ਪਾਤਸ਼ਾਹ ਦੱਸਦੇ ਆ ਭਾਈ ਜਿਹਨਾਂ ਨੂੰ ਇਹ ਰਸ ਆ ਗਿਆ ਜਿਹਨਾਂ ਨੂੰ ਇਹ ਸਮਝ ਪੈ ਗਈ ਜਿਹਨਾਂ ਤੇ ਗੁਰੂ ਨੇ ਕਿਰਪਾ ਕਰ ਦਿੱਤੀ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਦੇ ਨਾ ਜਾਏ ਜਿਹਨਾਂ ਨੂੰ ਹਰੀ ਕੰਤ ਨੇ ਹਰੀ ਪਰਮੇਸ਼ਰ ਨੇ ਸਤਿਗੁਰੂ ਨੇ ਆਪਣੇ ਨਾਲ ਮਿਲਾ ਲਿਆ ਫਿਰ ਉਹ ਕਹਿੰਦੇ ਉਹਨਾਂ ਦਾ ਵਿਛੋੜਾ ਕਦੇ ਨਹੀਂ ਹੁੰਦਾ ਜਿਹਨਾਂ ਨੂੰ ਸਤਿਗੁਰੂ ਨੇ ਆਪਣੇ ਚਰਨਾਂ ਦੇ ਨਾਲ ਜੋੜ ਲਿਆ ਸ਼ਬਦ ਦੇ ਨਾਲ ਜੋੜ ਲਿਆ ਬਾਣੀ ਦੇ ਨਾਲ ਜੋੜ ਲਿਆ ਉਹਨਾਂ ਦਾ ਇਸ ਤਰ੍ਹਾਂ ਉਹ ਮਿਲ ਜਾਂਦੇ ਆ ਜਿਸ ਤਰ੍ਹਾਂ ਦੋ ਬੂੰਦਾਂ ਪਾਣੀ ਦੀਆਂ ਸਮੁੰਦਰ ਦੇ ਵਿੱਚ ਮਿਲ ਜਾਣ ਜਿਹੜੀ ਬੂੰਦ ਹੈ ਸਮੁੰਦਰ ਦੇ ਵਿੱਚ ਮਿਲ ਜਾਵੇ ਜਿਸ ਤਰ੍ਹਾਂ ਉਹ ਬੂੰਦ ਸਮੁੰਦਰ ਬਣ ਜਾਂਦੀ ਹੈ ਇਸੇ ਤਰ੍ਹਾਂ ਹੀ ਜਿਹੜਾ ਗੁਰਸਿੱਖ ਆ ਗੁਰੂ ਦਾ ਪਿਆਰਾ ਜਿਹਨਾਂ ਨੂੰ ਇਹ ਸਮਝ ਪੈ ਜਾਂਦੀ ਹੈ ਗੁਰੂ ਕਿਰਪਾ ਕਰ ਦਿੰਦਾ ਉਹ ਗੁਰੂ ਦਾ ਰੂਪ ਹੋ ਜਾਂਦੇ ਆ ਉਹ ਸਮੁੰਦਰ ਬਣ ਜਾਂਦੇ ਆ ਫਿਰ ਉਹ ਜਿਹੜੀ ਬੂੰਦ ਆ ਜਿਹੜੀ ਸਮੁੰਦਰ ਵਿੱਚ ਮਿਲੀ ਆ ਉਹ ਕੋਈ ਵੀ ਸਮਰੱਥ ਨਹੀਂ ਉਸ ਬੂੰਦ ਨੂੰ ਪਾਣੀ ਦੀ ਨੂੰ ਉਸ ਸਮੁੰਦਰ ਤੋਂ ਵੱਖ ਕਰ ਦੇਵੇ ਕਿਉਂਕਿ ਮਿਲ ਗਈ ਪਾਣੀ ਸਮੁੰਦਰ ਦੇ ਵਿੱਚ ਉਹ ਬੂੰਦ ਮਿਲ ਗਈ ਉਹਦਾ ਕੀ ਰੂਪ ਹੋ ਗਿਆ ਪਾਣੀ ਰੂਪ ਹੋ ਗਿਆ ਉਹਦਾ ਸਮੁੰਦਰ ਬਣ ਗਈ ਉਹ ਸਮੁੰਦਰ ਤੋਂ ਉਹਨੂੰ ਵੱਖ ਕਰਨ ਵਾਲਾ ਕੋਈ ਨੀ ਇਸੇ ਤਰ੍ਹਾਂ ਹੀ ਜਿਹੜਾ ਗੁਰਸਿੱਖ ਗੁਰੂ ਦਾ ਪਿਆਰਾ ਗੁਰਮੁਖ ਨਾਮ ਜਪਣ ਵਾਲਾ ਜਦੋਂ ਜਪਦਾ ਜਪਦਾ ਉਹਦਾ ਰੂਪ ਹੋ ਜਾਂਦਾ ਤੇ ਫਿਰ ਉਹਨੂੰ ਕੋਈ ਉਸ ਆਨੰਦ ਤੋਂ ਵੱਖਰਾ ਨਹੀਂ ਕਰ ਸਕਦਾ ਉਸ ਪਰਮੇਸ਼ਰ ਤੋਂ ਉਹਨੂੰ ਕੋਈ ਦੂਰ ਨਹੀਂ ਕਰ ਸਕਦਾ ਕਿਉਂ ਉਹ ਸਮੁੰਦਰ ਬਣ ਗਿਆ ਜੋ ਹਰ ਕੰਤ ਮਿਲਾਈਆਂ ਜੋ ਹਰੀ ਕੰਤ ਨੇ ਹਰੀ ਪਰਮੇਸ਼ਰ ਨੇ ਸਤਿਗੁਰ ਨੇ ਜਿਹੜੀਆਂ ਉਹ ਰੂਹਾਂ ਨੂੰ ਹਰੀ ਕੰਤ ਨੇ ਆਪਣੇ ਨਾਲ ਮਿਲਾ ਲਿਆ ਪਤੀ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ ਸੇ ਵਿਛੜ ਕਦੇ ਨਾ ਜਾਵੇ ਉਹਨਾਂ ਦਾ ਫਿਰ ਮੁੜ ਕੇ ਵਿਛੋੜਾ ਨਹੀਂ ਹੁੰਦਾ ਤੂੰ ਗੁਰਮੁਖ ਪਿਆਰਿਓ ਜਿਹਨਾਂ ਨੂੰ ਹਰੀ ਕੰਤ ਤੋਂ ਜਿਹੜੀਆਂ ਦੂਰ ਆ ਰੂਹਾਂ ਭਾਵ ਸਤਿਗੁਰ ਨੂੰ ਜਿਹਨਾਂ ਨੂੰ ਆਪਣਾ ਰੂਪ ਨਹੀਂ ਬਣਾਇਆ ਉਹਨਾਂ ਦੇ ਵਾਸਤੇ ਜੰਮਣਾ ਵੀ ਹੈ ਤੇ ਉਹਨਾਂ ਵਾਸਤੇ ਮਰਨਾ ਵੀ ਹੈ ਦੋਨੋਂ ਚੀਜ਼ਾਂ ਉਹਨਾਂ ਦੀਆਂ ਉਹਨਾਂ ਚਿਰ ਨਹੀਂ ਛੁੱਟਣੀਆਂ ਜਿੰਨਾ ਚਿਰ ਹਰੀ ਕੰਤ ਨੇ ਪਰਮੇਸ਼ਰ ਨੇ ਆਪਣੇ ਨਾਲ ਨਾ ਮਿਲਾਇਆ ਤੇ ਉਹਨਾਂ ਰੂਹਾਂ ਦੀ ਪਾਤਸ਼ਾਹ ਗੱਲ ਕਰ ਲਏ ਜਿਹਨਾਂ ਨੂੰ ਆਪਣੇ ਨਾਲ ਮਿਲਾ ਲਿਆ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਦੇ ਨਾ ਜਾਏ ਉਹਨਾਂ ਦਾ ਫਿਰ ਵਿਛੋੜਾ ਨਹੀਂ ਹੁੰਦਾ ਉਹਦਾ ਰੱਬ ਦਾ ਰੂਪ ਬਣ ਜਾਂਦੇ ਹਰ ਕਾ ਸੇਵਕ ਹਰ ਹੀ ਜਿਹਾ ਭੇਦ ਨਾ ਜਾਣੋ ਮਾਨਸ ਜਿਹਾ ਉਹ ਮਨੁੱਖਾ ਦੇਹ ਦੇ ਵਿੱਚ ਰਹਿ ਕੇ ਉਹ ਪਰਮੇਸ਼ਰ ਨੂੰ ਯਾਦ ਕਰਦੇ ਆ ਸੋ ਪਾਤਸ਼ਾਹ ਇੱਥੇ ਸਾਨੂੰ ਦੱਸਦੇ ਆ ਕਿ ਭਾਈ
जेड़े जुड़े हुए है ओना दा लसन की है ते ओना दा जीवन की है ते ओना दी आखरी मंजिल की है। जो हर कंत मलाइया से विछड़ कदे ना जाए ओना दा मुड़ के विछोड़ा नहीं हुंदा। प्रभ गण दूजा को नहीं नानक हर समाए। परमेश्वर तो बिना और दूसरा है ही कोई नहीं। परमेश्वर ही है जले थले जो कुछ भी है सारा संसार नाम दे आसरे ते है। नाम दे आसरे दे उते ही खंड ब्रह्मांड जो कुछ भी टिकया होया ये नाम दे आसरे दे उते टिकया है ना नू किसी ने कोई थम्मी दे के नहीं अटकाया है। ये उन्हें हुक्म में चल रहे हैं हुक्म में तो सूरज चढ़ता हुक्म दे विच चंद्रमा चढ़ता ये कदे लेट नहीं होते ये अपनी ड्यूटी करते हैं। ये सारा संसार एक सिस्टम दे विच सतगुरु ने अकाल पुरख वाहिगुरु ने करवाया है। वर्तारा जिहड़ा है वो दिन रात चली जांदा। सो पातशाह ने जिन्हां ते कृपा कर दित्ती वो अपने बना लै वैण प्रभ बिन दूजा को नहीं नानक हर समझाए। परमेश्वर तो बिना दूसरा और कोई है ही नहीं। सिर्फ ए समझ गुरु दिंदा गुरु कृपा करके अहंकार दी कंध नूं कढ दिंदा ते फिर सारे परमेश्वर दिखना शुरू हो जाता। ए जेड़े नाम जपते है गुरु सिख गुरु दे प्यारे जिन्हां दी बख्शिश आउंदी है उन्हां नूं ए रब्बी बाणी दी पूरी समझ आउंदी है। क्योंकि ए जेड़ी रब्बी बाणी है ए नाम जपण वाले दी बाणी है ते नाम जपण दे नाल ही कमाई करन दे नाल ही इहदी समझ आउंदी है। इहदी बाणी पढ़ के उत्थे असीं नहीं पहुंच सकदे अभ्यास करके जिस राह दे उत्ते सतगुरु सानूं तोरदे आ बाणी दे नाल जुड़ के असीं ए अनुभव ए बख्शिशां माण सकदे। सो पातशाह कहिंदे आ कि परमेश्वर दी कृपा तों बिना दुविधा नहीं जांदी ते दुविधा जाण तों बिना परमेश्वर दे दर्शन नहीं हुंदे ते जिन्हां नूं दे उत्ते कृपा हो जांदी है कृपा किन्हां दे उत्ते हुंदी है ਜਿਹੜੇ ਹਰੀ ਦੀ ਸ਼ਰਨ ਵਿੱਚ ਲੈ ਜਾਂਦੇ ਜਿਹੜੇ ਸਿਰ ਸਿੱਟ ਦਿੰਦੇ ਆ ਕਿ ਪਾਤਸ਼ਾਹ ਮੈਂ ਤੇਰਾ ਤੇਰੀ ਸਰਨਾ ਚੰਗਾ ਮਾੜਾ ਪਾਪੀ ਆ ਪੁੰਨੀ ਆ ਜੋ ਵੀ ਹੈ ਮੈਂ ਤੇਰੀ ਸਰਨਾ ਮੈਨੂੰ ਬਖਸ਼ ਲਾ ਰਹਿਮਤ ਕਰਦੇ ਮੈਨੂੰ ਰਾਹ ਪਾ ਦੇ ਮਿਹਰ ਕਰਦੇ। ਜਦੋਂ ਸਤਿਗੁਰੂ ਟੁੱਟ ਜਾਂਦੇ ਆ ਦਿਆਲੂ ਹੋ ਕੇ ਗੁਰਸਿੱਖ ਦੀ ਬਖਸ਼ਿਸ਼ਾਂ ਕਰਦੇ ਆ ਉਹ ਬਖਸ਼ਿਸ਼ਾਂ ਸਾਨੂੰ ਸਾਰਿਆਂ ਨੂੰ ਲੈਣ ਦੀ ਲੋੜ ਆ। ਅਸੂ ਸੁਖੀ ਵਸੰਦੀਆਂ ਜਿਹਨਾਂ ਮਿਆ ਅਸੂ ਦੇ ਮੋਹਨੇ ਦੇ ਵਿੱਚ ਉਹ ਗੁਰਸਿੱਖ ਗੁਰਮੁਖ ਰੱਬ ਦੀਆਂ ਪਿਆਰੀਆਂ ਰੱਬ ਦੇ ਨਾਲ ਰੰਗੀਆਂ ਰੂਹਾਂ ਸੁਖੀ ਵਸਦੀਆਂ ਕਿਹੜੀਆਂ ਰੂਹਾਂ ਜਿਹਨਾਂ ਮਿਆ ਹਰਨਾ ਮੈਂ ਕਿਰਪਾ ਜੇ ਮੈਨੂੰ ਕਹਿੰਦਾ ਹੁੰਦੇ ਫਿਰ ਮਾਇਆ ਆ ਜਾਂਦੀ ਆ। ਜਿਹੜੀ ਮਾਇਆ ਹੈ ਇਹ ਪਰਮੇਸ਼ਰ ਤੋਂ ਦੂਰ ਲੈ ਜਾਂਦੀ ਹੈ ਕਿਉਂਕਿ ਮਾਇਆ ਤੇ ਪਰਮੇਸ਼ਰ ਦੇ ਵਿੱਚ ਇਹੀ ਬਾੜਾ ਇਹੀ ਦੁਬਧਾ ਖਤਮ ਕਰਨ ਵਾਸਤੇ ਸਾਰਾ ਜੀਵਨ ਲੱਗ ਜਾਂਦਾ। ਪਰ ਕਹਿੰਦੇ ਜਿਹਨਾਂ ਦੇ ਉੱਤੇ ਮਾਇਆ ਹੋ ਗਈ ਅਸੂ ਸੁਖੀ ਵਸੰਦੀ ਆ ਜਿਹਨਾਂ ਮਾਇਆ ਹਰ ਰਾਏ ਜਿਹਨਾਂ ਦੇ ਉੱਤੇ ਵਾਹਿਗੁਰੂ ਦੀ ਕਿਰਪਾ ਜਿਹਨਾਂ ਨੇ ਹਰੀ ਨੂੰ ਜਪ ਲਿਆ ਹਰੀ ਨੂੰ ਧਿਆਲਿਆ ਹਰੀ ਨੂੰ ਹਿਰਦੇ ਵਿੱਚ ਵਸਾਲਿਆ ਉਹ ਰੂਹਾਂ ਸੁਖੀ ਵਸਦੀਆਂ ਆਨੰਦ ਵਿੱਚ ਵਸਦੀਆਂ ਮੌਜਾਂ ਲੈਂਦੀਆਂ ਤੇ ਉਹ ਮੌਜਾਂ ਸਾਰੀਆਂ ਗੁਰਸੰਗਤਾਂ ਮਾਨਣ ਇਹ ਸਮਝ ਲੈ ਕੇ ਆਪਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਉਪਦੇਸ਼ ਸੰਦੇਸ਼ ਦਿੱਤਾ ਇਸ ਮਹੀਨੇ ਦਾ ਇਹਨੂੰ ਆਪਾਂ ਹਿਰਦੇ ਵਿੱਚ ਵਸਾਉਣਾ ਸਵਾਸ ਸਵਾਸ ਗੁਰੂ ਦੇ ਲਿਖ ਕੇ ਲੱਗ ਜਾਏ ਜਤਨ ਕਰਨਾ ਅਰਦਾਸ ਕਰਨੀ ਹੈ ਕਿਉਂਕਿ ਸਾਰੀ ਕਿਰਪਾ ਗੁਰੂ ਹੀ ਕਰਨ ਵਾਲਾ ਰਹਿਮ ਦਾ ਕਰਨ ਵਾਲਾ ਸਤਿਗੁਰੂ ਆ ਆਪਾਂ ਤਾਂ ਅਰਦਾਸਾਂ ਹੀ ਕਰ ਸਕਦੇ ਹਾਂ ਤੇ ਉਹ ਅਰਦਾਸਾਂ ਕਰਨੀਆਂ ਪਾਤਸ਼ਾਹ ਜਿੰਨੇ ਕੁ ਸਵਾਰਥ ਦਿੰਦੇ ਆ ਇਹਨੂੰ ਆਪਣੇ ਚਰਨਾਂ ਦੇ ਨਾਲ ਲਾ ਲਓ
ਤੇ ਤੁਸੀਂ ਕਿਰਪਾ ਕਰਕੇ ਜਿਹੜਾ ਮਨੁੱਖਾ ਜੀਵਨ ਵੀ ਤੁਸੀਂ ਬਖਸ਼ਿਆ ਇਹ ਰਹਿਮਤਾਂ ਵੀ ਤੁਸੀਂ ਕਰਨੀਆਂ ਹੋ ਪਾਪੀ ਤੂੰ ਬਖਸ਼ਣ ਹਾਰ ਸਾਰਿਆਂ ਨੇ ਰਸਨਾ ਪਵਿੱਤਰ ਕਰਨੀ ਹੈ ਸੰਤ ਜਨਾ ਮਿਲ ਹਰ ਜਸ ਗਾਇਓ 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 ਕੋਟ ਜਨਮ ਕੇ ਦੁੱਖ ਗਵਾਇਓ ਕੋਟ ਜਨਮ ਕੇ ਦੁੱਖ ਗਵਾਇਓ ਕੋਟ ਜਨਮ ਕੇ ਦੁੱਖ ਗਵਾਇਓ ਖਾਲਸਾ।